जस्टिव देख रहे तुसी, मैं केपी सिंह टू द पॉइंट में तुहाडा सब का स्वागत करता। पंजाब हालो बेहाल है, सियासत अपनी चाल चलती पी है, कोई पखियां वड़दा पिया, कोई मोमबत्तियां वड़दा पिया, तो सड़कां ते नेतरे होए, कोई कहिंदा सिस्मा फार्म हाउस असीं घेरना, कोई ट्वीट करके कैप्टन अमरिंदर सिंह दी सरकार ते सवाल चुकता पिया, तो कोई बयानबाजी करता पिया। पर जिहड़े लोग है, पब्लिक है, वह कहिंदी है कि एग्रीमेंट है वह रद्द करो, जिहड़ी बिजली की मिसमैनेजमेंट है उस नूं सुधारो। बहुत सारे सवाल है, अभी सवाल एक पूछांगे, पंजाब च पावर संकट क्यों, बयानबाजियां की हो रही हैं, पहले सुन लीए। साडा निशाना एक सी, जो वादा किया पूरा करना, जे असी कहा पावर सरपलस तो असी करके दिखाया। पावर सरपलस का मतलब नहीं है कि जे तुसी एक बार पावर सरपलस कर दिओ उहदे बाद तुसी होर अगे कोई प्लांट नहीं लाने, क्योंकि जिवें जिंदगी वधदी है, जिवें हर साल पॉपुलेशन वधदी है, आपां नूं हर दो साल बाद नवे पावर प्लांट लाने ही पैने हैं, क्योंकि इंडस्ट्री वध रही है, पॉपुलेशन वध रही है, इक्विपमेंट वध रही है, तो बिजली की डिमांड वध रही है। पर पिछले 4.5 साल एक नवा पावर प्लांट भावें सोलर होए, बायोमास होए या थर्मल होए या किसी भी तरीके ना पंजाब आया भी नहीं, लाया भी नहीं, तो वड्डी गल आ प्लानिंग भी नहीं की। मैं कह रहा हूँ कि जहाँ तक सिद्धू साहब का सवाल है, और हमें तो उन्हें रिक्वेस्ट किया था कि आपके पास अगर पावर की बढ़िया स्कीम है, उनके पास पावर को और बढ़िया तरीके से चलाने के लिए उनके पास कोई आइडिया है, तो पावर मंत्री उन्हें बन जाना चाहिए था, और उनको चाहिए था कि अगर वो बन जाते तो फिर वो यहाँ जो सोल्यूशन करना वो कर लेते, हमें कहाँ, हमने कहाँ रोका था। कैप्टन साहब ने भी सर उनको बिजली महकमे में दिया था। अरे भैया, मैं तो कह रहा हूँ कि भाई अगर उनके पास, मैं कह रहा हूँ कि अगर मेरे पास, मैं एक्सपर्ट हूँ किसी चीज का, है ना। मैं थोड़ा जिस तरह दस्या कि सारे माफिया सेम ने, ईवन होर गल दस दिना, मैं इन्हां सुखबीर बादल की सरकार वेले जिहड़े तीनों एग्रीमेंट सीगे, पीपीए कहने आ, पावर परचेज एग्रीमेंट, ये तो पंजाब सरकार वालों साइन किने किए सी, सुरेश कुमार ने, तो अज जी दा मुख्यमंत्री दा सलाहकार, मुख्य सलाहकार कौन है, सुरेश कुमार। अफसर भी उही ने, माफिया भी उही है, सिर्फ वो हिस्सापत्ती वाले रजिस्टर बदल गए, पहला कोई रजिस्टर होर कटदा हुंदा सी परची, हुण वो होर कटन लग गया परची। भारतीय जनता पार्टी पूरे देश इलैक्ट्रिसिटी रिफॉर्म्स ला रही, जिस रिफॉर्म्स दे विच असीं ओ रिफॉर्म्स पंजाब तो लागू होएगा, ते पंजाब दी बत्ती 5 रुपए तो थले मिलेगी, भारतीय जनता पार्टी दा वादा है। जे बत्ती पंजाब नूं, हिंदुस्तान नूं असीं दिल्लियों अंदाजा 3 रुपए यूनिट भेज रहे हैं, और पंजाब की कैप्टन अमरिंदर सिंह की सरकार 10 रुपए यूनिट बेच रही है, जबकि भाखड़ा डैम तो पंजाब नूं 40 बसे यूनिट बिजली मिली। भारतीय जनता पार्टी की सरकार आएगी, असीं इलैक्ट्रिसिटी रिफॉर्म्स लैके आवांगे, और पंजाब के हर नागरिक नूं 5 रुपए तो घट बत्ती मिलेगी, किसान नूं 24 घंटे फ्री बत्ती मिलेगी। इस डिबेट के वड्डा सवाल असीं ये पुछांगे, पावर पॉलिटिक्स करने वाले ने पंजाब नूं किहड़े हनेरे च डपोया, इस सवाल ते बहस होगी। पैनल साढ़े नाल मौजूद है, तारफ करवाना, तो उस तो बाद डिबेट शुरू कर दें। दीवान अहमद अरोड़ा भारतीय जनता पार्टी स्पोक्सपर्सन है, तो यह बिजली सोध बिलों की गल करते हैं, दीवान अहमद अरोड़ा इस करके सद्या। दीवान अहमद अरोड़ा जी, बहुत स्वागत है। प्रितपाल सिंह बालेवाल कांग्रेस स्पोक्सपर्सन है, इन्हों बड़ी दुचित्ती वाली स्थिति है, क्योंकि कैप्टन अमरिंदर सिंह को पावर महकमा है, तो पावर पिछे पंगा पिया हुआ, इस करके बालेवाल जी ने सद्या। बालेवाल जी, तुहाडा बहुत स्वागत है। नील गर्ग आम आदमी पार्टी स्पोक्सपर्सन है, ये कहें बिजली मॉडल है साडा होवेगा, तो कैप्टन अमरिंदर सिंह कहते हैं कि ये मॉडल इतने नहीं चलना गा, पंजाब होर तरीके चलता है। नील गर्ग जी ने इस करके सद्या। नील गर्ग, तुहाडा बहुत स्वागत है। अमरजीत सिंह धारनी श्रोमणी अकाली दल का स्पोक्सपर्सन है, इन्हों दे वेले जिहड़ी सरकार सीगी, इन्हां दी सरकार सीगी, उदों दे सवाल है पावर परचेज एग्रीमेंट ते, उन्हां ते हुण इन्हां दी की राय है कि, वैसे तो इन्हां दे लीडर खेतां विच वी पहुँच गए कि फसलां खराब हो रही हैं। धारनी साहब नूं इस करके सद्या। धारनी साहब, तुहाडा बहुत स्वागत है। सब तो पहला सवाल बालेवाल जी तुहानूं करना चाहुंगा, बालेवाल जी पावर संकट किहड़ा वड्डा लगदा तुहानूं, पंजाब कांग्रेस का पावर संकट या पंजाब के लोगों का पावर संकट? बालेवाल जी, देखो जी, पावर संकट तो इस वे जो है वो लोगों वाला वा, जी उन्हां तक इस वे बिजली दे करके काफ़ी दिक्कत आई हुई, एक तो मानसून का डिले हो जाना, पिछे डैमां दे विच पानी घट हो जाना, तो बाकी होर चीज़ा ने अपना के पी जी साड़ी जी डिमांड हैगी एकदम वध गई, 14,000 के आस पास मैगावाट के आस पास पहुँच गई,
जिस करके ये दिक्कत चलनिया पै रही हैं। ये कोई ये नहीं है कि केपी जी के घर नहीं बिजली आ रही तो मेरे घर नू आ रही है, तो सारे पासे आ। अज काफ़ी हद तक कल भी कैप्टन अमरिंदर सिंह ने मीटिंगा कीतियां, अज भी बड़िया मीटिंगा हुई। कल 500 करोड़ रुपया होर रिलीज करता गया कि आपां नू वाधू जे बिजली खरीदनी पै रही है उन्होंने खरीदया जाए तो लोगों तक पहुँचा दी जाए। अज 25% तो 30% ये संकट हल हो चुके हैं, तो आने वाले 2 से 3 दिन के बिल्कुल रिजॉल्व हो जूगा। मंग बढ़ गई सी एकदम, ₹14,000 मेगावाट की जरूरत हैगी है, उसके बावजूद यह मिसमैनेजमेंट हुई है। बलीवाल जी, इन च मन तकलीफ की हैगी है? मान लो ना जो मिसमैनेजमेंट हुई है, मैं तो यह गल कह रहा वहां कि कई कई लोगों की ये गलती है। कैप्टन अमरिंदर सिंह ने कई लोगों के उपर झाड़ भी पाई है, एक्शन भी होया वा, उस चीज के दौरान जो आप मन रहे हैं कि सब नहीं दिख रहा, इन्हू की डिफेंड करा। अगर डिफेंड करने वाली चीज यह है कि आने वाले दिनों च यदा हल किवें कढ़िया जाए, तो हल के लिए अगे बढ़ चुके असी सेंट्रल ग्रिड तो भी पावर परचेज की हैगी मेरे हिसाब न मंडे तो जो सानू अपडेशन हैगी तिल मंडे, ये सारा क्राइसिस प्रॉपरली स्मूथली चलन लग जू। इसे करके फैसला 8 से 2 का किया गया, कल परसों दफ्तर भी बंद ने मोस्टली, तो इस करके काफी हद तक रिलैक्सेशन पंजाब के लोगों नू अज ही मिलनी शुरू हो गई है। कल तो होर भी वधिया होगी, तो सोमवार तो यह पावर क्राइसिस खत्म कर दिता जाऊगा। ठीक है तारनी साहब, तुसी सर पक्षियां वंडनी शुरू करती, मोमबत्तियां वंडनी शुरू करती, ये सरकार नू जगा रहे हो जां तुसी पंजाब हालो बहाल है ते 2022 दी तैयारी करदे पे तुसी तारनी साहब? देखो इन्हों केपी जी तुसी जिवें मर्जी लै सकदे आ, पर सवाल ये हैगा कि ये एक सिंबॉलिक लोकां नू जगाउण वाली गल हैगी है। और तुसी देखो कि अज तुसी देखा होना कि एक पत्ता भी नहीं हिल रहा, हुण तां शायद हनेरी भी आ रही हैगी है, पर ये गर्मी तो जिहड़े लोग बेहाल होए हुए है। और ये पक्षी ओही सिंबल हैगा कि उन्हां टाइमां दे विच जदों पक्के नहीं सी होए करदे तां लोग पक्षी नाले झल मारदे सी। देखो मैं इन्हां दी गल दा एक जवाब दवां, देखो ये साडा जिहड़ा पहला क्वेश्चन सी ओह ये सी कि पावर संकट गवर्नमेंट दा है या पावर संकट जिहड़ा हैगा लोकां दा हैगा। देखो ये पावर संकट जिहड़ा हैगा गवर्नमेंट दा हैगा, क्योंकि देखो ना एक गल मेरी केपी जी सुनो जी, किसानां नूं लोड है। इन्होंने जिहड़ी गल कीती कि 15 जून तो पहला तुसी जीरी नहीं ला सकते, 15 जून तक इन्होंने कोई जिहड़ी हैगी इस तरह की मिसमैनेजमेंट नहीं हुई। जदों 15 जून तो बाद किसानां दी जीरी लगनी शुरू होगी तो मिसमैनेजमेंट जान के करनी शुरू होगी। देखो ना आने वाले टाइम के विच अज तुसी मानसून दीआं गल्लां करदे आ, तुसी मैनूं इह दसो कि हड़ां दा की प्रबंध हुण तक होया हैगा। सो कहने आई कुड़ी दी जान बिनो कुड़ी दे कन, और ये जड़ा हैगा ये बैठ के जड़ा हैगा रोम जल रहा है, नीरो बांसुरी बजा रहा है, लोग किसानां दी जीरी दे लाले पए पे है, और जड़ा डीजल हैगा 90 रुपये लीटर होया वा, और ये बैठे लंच डिप्लोमेसी कर रहे हैं, एसी चल रहे हैं। और लास्ट एक गल मैं कहनी है, होर तुहाडे चैनल दे उत्ते एक होर चल रहा सी चैनल ते के देखो ये कला पावर संकट नहीं हैगा, ये जड़ी हैगी है इलेक्ट्रिसिटी एमरजेंसी अज तो लग चुकी है। ठीक है ठीक है, इन्होंने अज तो कहता कि शाम तो बाद किसी अदारे हैगे है जड़े कमर्शियल अदारे जिम्मेवार है या नहीं, तुसी मानदे हो कि नहीं? बिल्कुल बिल्कुल नहीं। चलो दसो केपी जी सच तुसी भी बोले हो कि किधर जिहड़ा हैगा बिजली दा संकट आया सी, किधर किसी दी लाइट ने ट्रिप मारा सी, लोक गल करनगे तारी दा। चलो ठीक है नील गर्ग जी, पीपीए जिम्मेवार है या मिसमैनेजमेंट जिम्मेवार है? देखो सारे तो पहला तो जी सरकार की नाकामी हैगी है, मिसमैनेजमेंट जी है वह बिल्कुल पूरी तरीके जिम्मेवार है। सानू समझना चाहिए कि हर साल जिहड़ा हैगा तकरीबन तकरीबन 1000 मेगावाट की जिहड़ी कंजप्शन है वह वध रही हैगी है। पिछले साल 13,633 जानी कि मेगावाट कंजप्शन सी पीक समय के विच,
तो इस बार सारे एक्सपर्ट कह रहे थे कि 14,500 मेगावाट की कंजप्शन होगी और अज जो हालात जो गैप हैगा सप्लाई है डिमांड के दरम्यान 12,800 मेगावाट साढ़े को बिजली हैगी है जबकि डिमांड जानी कि 14,500 मेगावाट की हैगी है। ये पिछले जेकर देखा जाए सरकार की सारे तो पहला नाकामी यह हैगी है कि एडा महत्वपूर्ण महकमा हैगा और एडा महत्वपूर्ण एग्रीकल्चर बेस्ड जानी कि पंजाब हैगा पर ना तो कोई फुल टाइम मंत्री हैगा बिजली का ना ही फुल टाइम चेयरमैन हैगा तो इन्हों चीजों देखेगा कौन। और दूसरी गल जी हैगी है एक चीज होर असी देख लीए 2017-2018 जी असं बाहरों बिजली लेंदे सी 6400 मेगावाट आउंदी सी ते सिर्फ जिहड़ी ट्रांसमिशन दे विच इन्हां चार सालां दे विच इन्हां ने सिर्फ उहनूं 6800 मेगावाट तक दा उस नूं वधा सके जदके सप्लाई जिहड़ी डिमांड आ उह लगातार वध रही है। पर धारनी साहब दा इह कहना कि पीपीए जिम्मेवार नहीं, पीपीए पूरी तरीके नाल जिम्मेवार। मैं वापस आऊंगा नील करके ही सवाल वापस लैके आऊंगा पीपीए वाला, यह बड़ा इंपोर्टेंट सवाल है। वापस आ रहे हैं, एक छोटा जिहा ब्रेक लै रहे हैं, ब्रेक तों वापस आऊंगा। बीजेपी का भी इहते कमेंट लैणा हैगा। बीजेपी कहिंदी है साडी सरकार जिहड़ा बिल लैके आऊगी सब कुछ दुरुस्त हो जाऊगा। पीपीए जिम्मेवार है कि नहीं है, बहुत सारे सवाल है। पर हुण सोशल मीडिया से बहुत सारिया चीज़ा चलदिया पईआं ते उह चीज़ा भी तुहाडे नाल मैं सांझिया करदा रहूँगा। एक चीज़ चलती पी है बिजली कट्टा तो जनता आकी आ चक्को कर कर पक्खी। वापस आ रहे हैं ब्रेक तो बाद। असीं वड्डा सवाल इक्को पुछ रहे हैं, पावर पॉलिटिक्स करन वाले ने पंजाब नूं किहड़े हनेरे च डबोया। अनिल गर अपनी गल पूरी करो तुसीं पीपीए वाली। हाँ, मैं ये दसना चाहता सी कि पीपीए पूरी तरीके नाल इहदी जिम्मेवार है, जिथे इस सरकार की नाकामी जिम्मेवार है उत्थे पीपीए भी जिम्मेवार है। उस पीपीए दे विच ऐसियां ऐसियां जिहड़ी कि शर्तां हैगियां ने, लाइक जिवें तलवंडी साहब उहदा थर्मल प्लांट हैगा उह 8 मार्च का जिहड़ा हैगा उह बंद पिया हैगा, उत्थों सानूं 620 मैगावाट बिजली आउंदी है। पर जिहड़े समझौते होए आ उहदे विच क्लीयर लिखा गया हैगा जेकर थर्मल प्लांट 91 दिन बंद भी रहिंदा है जानी कि 3 महीने बंद रहिंदा है पीक सीजन दे विच भी तो उन्होंने असं कोई जुर्माना नहीं कर सकते। और दूसरे बन्ने इस समझौते दे विच शर्त भी हैगी है कि जेकर 73 दिन थर्मल प्लांट बंद रहिंदा बंद थर्मल प्लांट का भी सानू फिक्स चार्जेस देने पैणगे। कहने का मतलब हैगा थर्मल बंद हैगा, दुकान बंद हैगी है, खर्चा वह करता कोई नहीं, लेकिन पंजाब सरकार नू पैसा देना पएगा। फिर ऐसा केड़ा बेवकूफ बिजनेसमैन होएगा वह खर्चा क्यों करेगा जो उसनू फ्री दे विच जिहड़ा हैगा पैसा आ रहा हैगा। इस पीक टाइम से आके इन्हां थर्मल प्लांटा ने अपना थर्मल प्लांट बंद करता, उधर रोपड़ वाला जिहड़ा सॉरी राजपुरे वाला थर्मल प्लांट है उहदा भी एक यूनिट बंद हो गया। इस करके सानू 880 मैगावाट जिहड़ी बिजली वह प्राइवेट थर्मल प्लांटा तो नहीं मिल रही। दूसरे बंद जिहड़े सरकारी थर्मल प्लांट सी इन्हां दी भेट चढ़ के प्राइवेट थर्मल प्लांटां दी बठिंडे दा थर्मल प्लांट हालांकि अकाली दल ने फैसला कर लिया सी सितंबर 2016 च उहनूं बंद करन दा पर इलैक्शन करके बंद नहीं कर सके। कांग्रेस सरकार ने आंदे ही उहदा भोग पाता जिथों कि सानूं 440 मैगावाट आउंदी सी और रोपड़ दा थर्मल प्लांट दे दो यूनिट बंद करते जिथों सानूं 420 मैगावाट आउंदी सी उह जिहड़ा 1700 मैगावाट दा गैप हैगा उह सिर्फ इह तुसीं देखोगे सरकारी थर्मल प्लांट बंद करना और प्राइवेट थर्मल प्लांट समझौतिआं दी आड़ दे विच ਆਪਣੇ ਯੂਨਿਟ ਬੰਦ ਕਰਕੇ ਬੈਠਾ ਹੋਇਆ ਇਸੇ ਕਰਕੇ 1700 ਯੂਨਿਟ ਜਿਹੜਾ ਹੈਗਾ ਮੈਗਾਵਾਟ ਜਿਹੜਾ ਹੈਗਾ ਉਸੇ ਦਾ ਹੀ ਗੈਪ ਹੈਗਾ। ਠੀਕ ਹੈ, ਚਲੋ ਗੈਪ ਤਾਂ ਇਦੋਂ ਵੀ ਜ਼ਿਆਦਾ ਹੈਗਾ ਨੀਲਗਰ ਸਾਹਿਬ, ਉਹ ਅੰਕੜੇ ਦੇ ਅੰਦਰ ਇਨਕਰੀਜ਼ ਹੁੰਦੇ ਪਏ ਆ 2100 ਮੈਗਾਵਾਟ ਦਾ ਫਰਕ ਹੁਣ ਚੱਲਦਾ ਪਿਆ। ਦਿਵਾਨਮ ਤਰੋੜਾ ਜੀ, ਸਰ ਤੁਸੀਂ ਇਹ ਬਿਜਲੀ ਸੰਕਟ ਦਾ ਹੱਲ ਕੱਢਣ ਜਾ ਰਹੇ ਹੋ, ਤੁਸੀਂ ਇੱਕ ਸੋਧ ਬਿੱਲ ਲਿਆਉਣ ਜਾ ਰਹੇ ਹੋ। ਦਿਵਾਨਮ ਤਰੋੜਾ ਜੀ, ਤੁਹਾਡੇ ਲੀਡਰ ਵਾਰ ਵਾਰ ਕਹਿ ਰਹੇ ਆ ਬਿਜਲੀ ਸੰਕਟ ਦਾ ਹੱਲ ਤੁਹਾਡੇ ਕੋਲ ਹੀ ਆ, ਸਿਰਫ ਹੋਰ ਕਿਸੇ ਕੋਲ ਨਹੀਂ ਹੈਗਾ। ਦੇਖੋ ਇੱਦਾਂ ਕੀਤੀ ਸਿੰਘ ਜੀ, ਤੁਸੀਂ ਅੱਜ ਜੇ ਇੱਕ ਬਿਜਲੀ ਦਾ ਬਿੱਲ ਚੱਕ ਲਓ ਪੰਜਾਬ ਦਾ ਤੇ ਉਹਦੇ ਵਿੱਚ ਇਨਫਰਾਸਟ੍ਰਕਚਰ ਇਲੈਕਟ੍ਰੀਸਿਟੀ ਡਿਊਟੀ ਔਰ ਮਿਊਨਸੀਪਲ ਟੈਕਸ ਪਾ ਕੇ ਕੁੱਲ ਮਿਲਾ ਕੇ 20% ਟੈਕਸ ਜਿਹੜਾ ਉਹ ਉਪਭੋਗਤਾ ਕੋਲੋਂ ਲਿਆ ਜਾਂਦਾ। ਔਰ ਤੁਸੀਂ ਦੇਖੋਗੇ ਇਨਫਰਾਸਟ੍ਰਕਚਰ ਟੈਕਸ ਤਾਂ ਲਿਆ ਜਾਂਦਾ ਲੇਕਿਨ ਮੂਲ ਰੂਪ ਦੇ ਵਿੱਚ ਅੱਜ ਪੰਜਾਬ ਦੇ ਪਾਵਰ ਕੌਮ ਦਾ ਇਹ ਹਾਲ ਹੈ ਕਿ ਇਨਫਰਾਸਟ੍ਰਕਚਰ ਜਿਹੜਾ ਵੈ ਉਹ ਕਿਤੇ ਵੀ ਇਹਨਾਂ ਨੇ ਡਿਵੈਲਪ ਨਹੀਂ ਕੀਤਾ। ਤੁਸੀਂ ਦੇਖੋ ਕਿ 67,000 ਟਰਾਂਸਫਾਰਮਰ ਜਿਹੜੇ ਹੈ ਮੌਜੂਦਾ ਸਥਿਤੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਰਿਕੁਆਇਰਡ ਹੈ। ਇੰਸਟਾਲਡ ਕਿੰਨੇ ਹੈ? ਸਿਰਫ 17,000। 67,000 ਟਰਾਂਸਫਾਰਮਰ ਦਾ ਜਿਹੜਾ ਲੋਡ ਹੈਗਾ ਵੈ ਉਹ 17,000 ਟਰਾਂਸਫਾਰਮਰ 'ਤੇ ਪੈ ਰਿਹਾ। ਔਰ ਤੁਸੀਂ ਦੇਖੋ ਜੇ ਲੋਡ ਵਧੇਗਾ ਇੱਕ ਟਰਾਂਸਫਾਰਮਰ ਦੇ ਤਾਂ ਟਰਾਂਸਫਾਰਮਰ ਤਾਂ 24 ਘੰਟੇ 'ਚ ਉੱਡ ਜਾਏਗਾ। ਜੋ ਗੱਲ ਇਹ ਹੈ ਕਿ ਕਿਸੇ ਤਰੀਕੇ ਦੀ ਓਵਰਹਾਲਿੰਗ ਨਹੀਂ, ਕਿਸੇ ਤਰੀਕੇ ਦਾ ਇਸ ਮਾਮਲੇ ਦੇ ਉੱਤੇ। ਤੁਸੀਂ ਦੇਖੋ ਕਿ ਪਾਵਰਕੌਮ ਦੇ ਵਿੱਚ ਅੱਜ 50% ਪੋਸਟਾਂ ਖਾਲੀ ਪਈਆਂ, ਉਹਨਾਂ ਨੂੰ ਭਰਨ ਵਾਸਤੇ ਕੋਈ ਉਪਰਾਲਾ ਨਹੀਂ ਕੀਤਾ ਗਿਆ। ਇਕੱਲੇ ਰੋਪੜ ਥਰਮਲ ਪਲਾਂਟ ਦੇ ਵਿੱਚ 32 ਪੋਸਟਾਂ ਖਾਲੀ ਆ। ਤੁਸੀਂ ਦੇਖੋ ਇਹਨਾਂ ਕੋਲ
ਲਾਈਨਾਂ ਨੂੰ ਦਰੁਸਤ ਕਰਨ ਵਾਸਤੇ ਵੀ ਪੂਰਾ ਸਟਾਫ ਨਹੀਂ ਹੈ। 8-8 ਘੰਟੇ 10-10 ਘੰਟੇ ਲਾਈਨਾਂ ਨੂੰ ਠੀਕ ਕਰਨ ਵਾਸਤੇ ਫੀਲਡ ਸਟਾਫ ਵੀ ਨਹੀਂ ਹੈ ਇਹਨਾਂ ਕੋਲ ਮੌਜੂਦ, ਔਰ ਇਹ ਇਹਨਾਂ ਦੀ ਹਾਲਤ ਹੈ। ਤੇ ਆਪਾਂ ਕਿੱਥੇ ਲੋਕਾਂ ਨੂੰ ਸਹੂਲਤ ਦੇਵਾਂਗੇ? ਜਲੰਧਰ ਦੀ ਤੁਹਾਨੂੰ ਮੈਂ ਇੱਕ ਲੇਟੈਸਟ, ਪਿਛਲੇ 2 ਦਿਨਾਂ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਜਨਰੇਟਰ ਨਹੀਂ ਹੈ ਜਲੰਧਰ, ਔਰ ਮਰੀਜ਼ਾਂ ਦੀ ਬੁਰੀ ਹਾਲਤ ਹੈ। 10-10 ਘੰਟੇ 12-12 ਘੰਟੇ ਮਰੀਜ਼ ਜਿਹੜੇ ਹੈ ਬਿਜਲੀ ਬਿੱਲ ਲਾਗੂ ਕਰਨ ਦਾ ਸਟੇਟ ਗਵਰਨਮੈਂਟ ਨੂੰ ਕਿਹਾ ਹੋਇਆ, ਉਹ ਸਟੇਟ ਗਵਰਨਮੈਂਟ ਦਾ ਮੰਨ ਨਹੀਂ ਰਹੀ, ਸਟੇਟ ਗਵਰਨਮੈਂਟ ਜਿਹੜੀ ਹੈ ਉਹਨੂੰ ਰਿਫਿਊਜ਼ ਕਰ ਰਹੀ ਹੈ। ਠੀਕ ਹੈ, ਤੁਸੀਂ ਚਾਹੁੰਦੇ ਹੋ ਕਿ ਸਾਰੀ ਪਾਵਰ ਤੁਹਾਡੇ ਕੋਲ ਚਲੀ ਜਾਵੇ, ਇਹਨਾਂ ਕੋਲ ਰਵੇ ਕੁਛ ਨਾ, ਤੁਸੀਂ ਇਹ ਚਾਹੁੰਦੇ ਹੋ? ਮਸਲਾ ਤਾਂ ਪਾਵਰ ਦਾ ਹੀ ਹੈ ਨਾ ਸਰ। ਦੇਖੋ, ਕੇਂਦਰ ਸਰਕਾਰ ਦਾ ਕਹਿਣਾ ਵਾ ਕਿ ਵਪਾਰੀਆਂ ਨੂੰ, ਇੰਡਸਟਰੀ ਨੂੰ, ਕਿਸਾਨਾਂ ਨੂੰ, ਸਾਰਿਆਂ ਨੂੰ ਵਾਜਿਬ ਰੇਟ ਦੇ ਉੱਤੇ ਕਿਸਾਨਾਂ ਨੂੰ ਮੁਫ਼ਤ ਬਿਜਲੀ ਮਿਲੇ ਟਿਊਬਵੈਲ ਲਈ, ਔਰ ਬਾਕੀ ਵਰਗ ਜਿਹੜੇ ਆ ਉਹਨਾਂ ਨੂੰ ਵੀ ਵਾਜਿਬ ਰੇਟ ਦੇ ਉੱਤੇ। ਸਰ, ਕਿਸਾਨ ਤਾਂ ਵਿਰੋਧ ਕਰਦੇ ਪਏ ਤੁਹਾਡੇ ਬਿਜਲੀ ਸੋਧ ਬਿੱਲ ਦਾ, ਸਰ ਕਿਸਾਨ ਤਾਂ ਵਿਰੋਧ ਕਰਦੇ ਪਏ ਆ। ਉਹ ਐਸਾ ਕਿਸਾਨ ਕੋਈ ਵਿਰੋਧ ਨਹੀਂ ਕਰ ਰਿਹਾ, ਸਰਕਾਰ ਵਿਰੋਧ ਕਰ ਰਹੀ, ਕਾਂਗਰਸ ਸਰਕਾਰ ਵਿਰੋਧ ਕਰ ਰਹੀ ਹੈ। ਜਿਹੜੇ ਕਿਸਾਨ ਬੈਠੇ ਹੋਏ ਆ ਦਿੱਲੀ ਬਾਰਡਰਾਂ ਤੇ, ਉਹ ਵਿਰੋਧ ਨਹੀਂ ਕਰਦੇ ਪਏ? ਕੱਲ ਜਿਹੜੀ ਆ ਨੀਲ ਗਰਗ ਸਾਹਿਬ ਕਹਿ ਰਹੇ ਆ, ਇਹ ਆ ਜਿਹੜੇ ਬਿਜਲੀ ਕੰਪਨੀਆਂ ਦੇ ਨਾਲ ਸਮਝੌਤੇ, ਨੀਲ ਗਰਗ ਸਾਹਿਬ ਜੀ, ਜਿਹੜੀਆਂ ਤੁਹਾਡੀਆਂ ਦਿੱਲੀ ਦੀਆਂ ਕੰਪਨੀਆਂ ਨਾ, ਪ੍ਰਾਈਵੇਟ ਕੰਪਨੀਆਂ, ਉਹ ਵੀ ਫਿਕਸ ਚਾਰਜਿਸ ਲੈ ਰਹੀਆਂ। 416 ਯੂਨਿਟ ਕਮਰਸ਼ੀਅਲ ਦੇ, 25 ਰੁਪਏ ਯੂਨਿਟ ਦੇ ਹਿਸਾਬ ਨਾਲ ਫਿਕਸ ਚਾਰਜਿਸ ਟਾਟਾ ਕੰਪਨੀ ਲੈ ਰਹੀ ਆ ਦਿੱਲੀ ਦੇ ਵਿੱਚ। ਦਿੱਲੀ ਦੀਆਂ ਕੰਪਨੀਆਂ ਜੀ, ਕਿਉਂ ਝੂਠ ਬੋਲਦੇ ਹੋ? 25 ਰੁਪਏ ਦਾ ਯੂਨਿਟ ਨਹੀਂ ਹੈਗਾ, ਕਿਤੇ ਤੁਸੀਂ 25 ਰੁਪਏ ਫਿਕਸ ਚਾਰਜ ਦੀ ਗੱਲਾਂ ਕਰ ਰਹੇ ਹੋ? ਐਨੇ ਸਿਆਣੇ ਤੁਸੀਂ, ਜਿਹਨੇ ਕਿ ਮੈਚੋਰ ਬੰਦੇ ਹੋ, ਐਨੇ ਸੀਨੀਅਰ ਬੰਦੇ ਹੋ ਸਰ, ਤੁਸੀਂ ਕੀ ਗੱਲਾਂ ਕਰ ਰਹੇ ਹੋ? ਆ ਬਿੱਲ ਲਓ, ਇਹ ਲਓ, ਆ ਬਿੱਲ ਦੇਖ ਲਓ, ਸਾਡੇ ਕੋਲ ਬਥੇਰੇ ਬਿੱਲ ਇਹੋ ਜਿਹੇ ਸਰ। ਰਹਿਣ ਦਿਓ, ਚਲੋ ਰਹਿਣ ਦਿਓ, ਤੁਸੀਂ ਕੱਲ ਅੱਜ ਦੀ ਗੱਲ ਕਰਿਆ ਕਰੋ ਸਰ, ਬਹੁਤ ਬਿੱਲ ਹੈਗੇ ਇਹੋ ਜਿਹੇ ਸਾਡੇ ਕੋਲ। 416 ਯੂਨਿਟ ਦਾ 9500 ਰੁਪਇਆ ਲੱਗੇ ਫਿਕਸ ਚਾਰਜ ਲੱਗੇ, ਤੇ ਫਿਰ 25 ਰੁਪਏ ਯੂਨਿਟ ਹੋ ਗਏ ਟੋਟਲ, ਗਿਣ ਲਓ ਕੇਰੀਵਾਲ ਦਾ ਮੁੱਦਾ ਵੀ ਛੇੜ ਲੂ ਸਰ, ਮੈਨੂੰ ਪਤਾ। ਨੀਲਗਰ ਜੀ ਇੱਕ ਮਿੰਟ ਪਲੀਜ਼ ਸਰ, ਕੇਜਰੀਵਾਲ ਕੋਲ ਵੀ ਚੱਲ ਜੂਗਾ ਸਰ, ਮੈਨੂੰ ਪਤਾ, ਕੇਜਰੀਵਾਲ ਦਾ ਸਵਾਲ ਵੀ ਕਰਨਾ। ਪ੍ਰਿਤਪਾਲ ਸਿੰਘ ਮਲੀਵਾਲ, ਕੀ ਸਰਕਾਰ ਨੂੰ ਇਹ ਚਾਹੀਦਾ ਸੀਗਾ ਕਿ ਜਿਹੜੇ ਨਿੱਜੀ ਪਾਵਰ ਪਲਾਂਟ ਹੈਗੇ ਆ, ਥਰਮਲ ਪਲਾਂਟ ਹੈਗੇ ਆ, ਉਹਨਾਂ ਨੂੰ ਸਰਕਾਰ ਆਪਦੇ ਅੰਡਰ ਕਰਦੀ ਇਸ ਸੰਕਟ ਦੇ ਵਿੱਚ? ਇਹ ਪੋਸੀਬਲ ਹੈ ਜਾਂ ਨਹੀਂ? ਸਰ, ਉਦੋਂ ਹੀ ਬਿਆਨ ਦੇਣੇ ਹੁੰਦੇ ਸਿਰਫ ਜਦੋਂ ਆ ਕੋਵਿਡ ਵਾਲਾ ਮੁੱਦਾ ਖੜਾ ਆਇਆ ਸੀਗਾ, ਉਦੋਂ ਤੁਹਾਡੇ ਵਿਰੋਧੀਆਂ ਨੇ ਵੀ ਇਹੋ ਜਿਹੇ ਬਿਆਨ ਦਿੱਤੇ ਸੀਗੇ, ਹੁਣ ਮੈਨੂੰ ਲੱਗਦਾ ਇਹ ਵੀ ਚੁੱਪ ਬੈਠੇ ਆ। ਦੇਖੋ, ਗੱਲ ਇਹ ਹੈ KP ਜੀ, ਕਿ ਜਿਹੜਾ PPA ਦਾ ਇਸ਼ੂ ਆ, ਇਹ ਕਾਫੀ ਚਿਰ ਤੋਂ ਚੱਲਿਆ ਆ ਰਿਹਾ। PPA ਅਸੀਂ ਰੱਦ ਕਰਦੇ ਸੀ ਤਾਂ ਨੀਅਰ ਅਬਾਊਟ 50,000 crore ਦੇ ਆਸ ਪਾਸ ਉਹਨਾਂ ਕੰਪਨੀਆਂ ਨੂੰ ਦੇਣਾ ਪੈਣਾ ਸੀ ਲੀਗਲ ਰੂਪ ਤੇ। ਉਹ PPA ਇੰਨੇ ਕੁ ਜ਼ਿਆਦਾ ਸਟਰੋਂਗ ਬਣਾ ਕੇ ਗਈ ਸੀ ਅਕਾਲੀ ਗਵਰਨਮੈਂਟ, ਤੁਸੀਂ ਪੁੱਛੋ ਹੀ ਨਾ। ਹੁਣ ਉਹਦੇ 'ਚ ਜਿਵੇਂ ਲਕੂਨਾ ਇਹਨਾਂ ਨੇ ਦੱਸਿਆ ਵਾ, ਨੀਲ ਗਰਗ ਜੀ ਨੇ ਗੱਲ ਕੀਤੀ ਹੈ 73 ਦਿਨ ਪਲਾਂਟ ਬੰਦ ਰਹੇ ਜਾਂ 90 ਦਿਨ ਦੇਵੇ, ਉਹ ਕਈ ਚੀਜ਼ਾਂ ਦੇ ਉੱਪਰ ਵਰਕਆਊਟ ਹੋਇਆ ਤੇ ਉਹਦੇ ਵਿੱਚ ਕੁਝ ਕੰਡੀਸ਼ਨ ਸੀਗੀਆਂ ਕਿ ਲੌਕ ਇਨ ਪੀਰੀਅਡ ਦਾ ਆਈ ਥਿੰਕ, ਤੇ ਉਸ ਅਕੋਰਡਿੰਗਲੀ ਉਸ ਤੇ ਵਰਕਆਊਟ ਹੋਇਆ। ਆਉਣ ਵਾਲੇ ਦਿਨਾਂ 'ਚ ਮੈਨੂੰ ਜੋ ਪਤਾ ਵਾ, ਮੀਟਿੰਗਸ ਹੋ ਚੁੱਕੀਆਂ ਨੇ, ਵਾਈਟ ਪੇਪਰ ਵੀ ਬਣ ਚੁੱਕਿਆ ਵਾ, ਤੇ ਆਉਣ ਵਾਲੇ ਦਿਨਾਂ 'ਚ ਵਿਧਾਨ ਸਭਾ ਦਾ ਸੈਸ਼ਨ ਵੀ ਬੁਲਾਇਆ ਜਾ ਰਿਹਾ ਇਸ ਦੇ ਵਿੱਚ ਅਮੈਂਡਮੈਂਟ ਕਰਨ ਦੇ ਲਈ, ਤੇ ਮੈਨੂੰ ਉਮੀਦ ਹੈ ਕਿ ਉਹਦੇ ਵਿੱਚ ਕੁਝ ਨਾ ਕੁਝ ਰਾਹਤ ਮਿਲੂਗੀ ਲੋਕਾਂ ਨੂੰ ਵੀ ਤੇ ਪੰਜਾਬ ਨੂੰ ਵੀ। ਵਾਰ ਵਾਰ ਇਹ ਗੱਲਾਂ ਕਰਦੇ ਆ, ਉਹਨੂੰ ਪੂਰੀ ਚੰਗੀ ਤਰ੍ਹਾਂ ਉਹਦੇ ਪੋਲ ਖੋਲਾਂਗੇ ਕਿ ਵਾਈਟ ਪੇਪਰ ਜਾਰੀ ਕਰ ਰਹੇ ਹੋ ਬਲੀਵਾਲ ਜੀ? ਬਲੀਵਾਲ ਜੀ, ਬਹੁਤ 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 ਤੁਸੀਂ ਸੰਜੀਦਾ ਆਦਮੀ ਹੋ, ਸੰਜੀਦਾ ਸਪੋਕਸਪਰਸਨ ਹੋ ਕਾਂਗਰਸ ਦੇ, ਵਾਈਟ ਪੇਪਰ ਆ ਰਿਹਾ ਸਰ, ਤੁਹਾਡੀ ਗੱਲ ਮੰਨ ਲਈਏ? ਵਾਈਟ ਪੇਪਰ ਬਹੁਤ ਛੇਤੀ ਆ ਰਿਹਾ ਮੇਰੇ ਹਿਸਾਬ ਨਾਲ, ਨੈਕਸਟ ਇਸ 15-20 ਤਰੀਕ ਤੋਂ ਬਾਅਦ ਇਹਦੇ ਉੱਪਰ ਕਾਫੀ ਤਕਰੀ ਡਿਸਕਸ਼ਨ ਹੋਊਗੀ, ਤੇ ਲੋਕਾਂ ਦੇ ਅੱਗੇ ਰੱਖਾਂਗੇ ਕੀ ਉਹ ਚ ਲਕੂਨਾ ਸੀ ਤੇ ਕੀ ਅਸੀਂ ਉਹ ਚ ਕਰਨ ਜਾ ਰਹੇ ਹਾਂ। ਚਲੋ, ਵਾਈਟ ਪੇਪਰ ਆਊਗਾ, ਉਹ ਤੇ ਲੋਕ ਹਨੇਰੇ ਚੜਨ। ਨੀਲ ਗਰਗ, ਸਵਾਲ ਇਹ ਹੈਗਾ ਕਿ ਨਿੱਜੀ ਜਿਹੜੇ ਪਾਵਰ ਪਲਾਂਟ ਹੈ ਉਹਨਾਂ ਨੂੰ ਸਰਕਾਰ ਨੂੰ ਟੇਕ ਓਵਰ ਕਰਨਾ ਚਾਹੀਦਾ ਸੀਗਾ, ਤੁਸੀਂ ਇਹ ਸਵਾਲ ਉਠਾ ਰਹੇ ਹੋ ਜਾਂ ਜ਼ਰੂਰਤ ਨਹੀਂ ਹੈਗੀ ਇਸ ਸਵਾਲ ਦੀ, ਇਹ ਸਵਾਲ ਬੇਮਾਨਾ? ਦੇਖੋ, ਅਸੀਂ ਵਾਰ ਵਾਰ ਇਹੀ ਕਹਿ ਰਹੇ ਹਾਂ, ਸਾਰਿਆਂ ਤੋਂ ਪਹਿਲਾਂ ਤੇ ਜਿਹੜੇ ਸਮਝੌਤੇ ਹੈਗੇ ਆ ਇਹ ਰਿਵਿਊ ਹੋਣੇ ਚਾਹੀਦੇ ਸੀ, ਕਿਉਂਕਿ ਤੁਹਾਨੂੰ ਯਾਦ ਹੋਏਗਾ ਜਦੋਂ ਇੱਕ ਵਾਰੀ ਵਾਈਟ ਪੇਪਰ ਲਿਆਉਣ ਦੀ ਗੱਲ ਹੋਈ ਸੀ ਔਰ ਜਦੋਂ ਵਿਰੋਧੀ ਪਾਰਟੀਆਂ ਦਾ ਪ੍ਰੈਸ਼ਰ ਸਰਕਾਰ ਤੇ ਪਿਆ ਸੀ, ਉਦੋਂ ਗੋਇੰਦਵਾਲਾ ਥਰਮਲ ਪਲਾਂਟ ਔਰ ਰਾਜਪੁਰੇ ਵਾਲਾ ਥਰਮਲ ਪਲਾਂਟ ਇਹਨਾਂ ਦੀ ਜਿਹੜੀ ਮੈਨੇਜਮੈਂਟ ਸੀ ਪ੍ਰਾਈਵੇਟ ਕੰਪਨੀਆਂ ਸੀ,
उन्होंने ऑफर किया कि तुम इस टेक ओवर कर लो क्योंकि उन्होंने पता ये लकूने बहुत ने जिदन विधानसभा के मता आ गया उदन ही सारा कुछ इन्होंने ठीक करना पैना है सो इस करके जोड़ा हैगा इस टेक ओवर यानी कि करना ना करना वह फैसला सरकार ने लैना है पर जेडे च लकूने डिमांड होनी चाहिए कि नील गर्ग यह डिमांड होनी चाहिए या नहीं होनी चाहिए सवाल बेमाना होनी चाहिए हाँ। मेरी गल सुनो हाँ। मेरी गल तो सुनो ना तुम इस टेक ओवर की गल कर रहे हो इन्होंने तो बने बनाए बठिंडा का थर्मल प्लांट से 731 करोड़ रुपया लगा सी जिदी के म्याद 2021 तक सी उस बिल्कुल रेनोवेट हो चुका है वह बंद करता रोपड़ वाला बंद करता थर लहरे वाला बंद कर जा रहे हैं तुम किस टेक ओवर की गल कर रहे हो चलो मैं एक होर छोटा ब्रेक लैके वापस आऊँगा सवाल नवजोत सिंह सिद्धू का भी होना चाहिए नो ट्वीट किए अरविंद केजरीवाल का भी सवाल होना चाहिए जिदन का अरविंद केजरीवाल गेड़ा मार के गए है पंजाब नेरा ही हो गया वापस आ रहे सवाल यही है पावर पॉलिटिक्स करने वाले ने पंजाब नू केड़े हनेरे च डबोया दवाणम तरोड़ा जी नवजोत सिंह सिद्धू ने लगातार अटैक किए है सरकार से अपनी ही सरकार से सवाल उन्होंने खड़े किए हैं तुम वेलकम करते हो नवजोत सिंह सिद्धू ने जो सवाल किए हैं दवाणम तरोड़ा जी केपी जी देखो जिथों तक हैगी जी गल शुरू च कही सी पावर पावर संकट देखो यह हैगा तो पावर संकट है इन्हा कांग्रेस का इंटरनल मैटर है देखो जे अज नवजोत सिंह सिद्धू जो गल्लां कह रहे हैं वो गल्लां जिहड़ियां है इन्हां नूं पहले 4.5 साल क्यों चुप रहे तुसीं देखो कि एक अज इन्होंने कल लंच मीटिंग की थी कैप्टन साहब ने और सिद्धू साहब दिल्ली हाईकमान के नाल मीटिंगा कर रहे हैं इन्हां दोनों स्टेजा के उत्ते ना पंजाब सरकार के मुख्यमंत्री ने मी टू के मामले दे विच कोई उहदा हल दस्सिया ना नवजोत सिंह सिद्धू ने मी टू के मामले की गल की जी महिला IAS अधिकारी डाइवर्ट करते पे इशू आप डाइवर्ट करते पे दवान तरोड़ा जी तुहानू उस मामले का महिला का पूरा सच भी नहीं पता दवान तरोड़ा जी जे तो पूरा सच पता तो डिस्कस कर लो सर नहीं तो आप मुद्दा डाइवर्ट ना करिए प्लीज दवान तरोड़ा जी आप पॉइंट करिए सर पॉइंट करिए मैं तो सर यह कह रहा तुम कहता मैं नवजोत सिंह सिद्धू वाला सवाल किया कह रहे हो पावर संकट का मामला मैं तुहाडी गल मान ली सर नवजोत सिंह सिद्धू का अटैक जिहड़ा है वो कुर्सी करके कैप्टन अमरिंदर सिंह ते है जनता का हित नहीं उन्होंने चलो ठीक है जनता का हित होंगे तो 4.5 साल क्यों नहीं बोले इंफ्रास्ट्रक्चर वीक इंफ्रास्ट्रक्चर की गल की नवजोत सिंह सिद्धू को पहले नहीं थी पता कि भाई आ वीक इंफ्रास्ट्रक्चर है संकट आने वाला वा क्योंकि 2002 तो लैके 2007 च कांग्रेस सरकार सी कैप्टन की ਉਦੋਂ ਵੀ ਬਿਜਲੀ ਸੰਕਟ ਕਰਕੇ ਸਰਕਾਰ ਜਿਹੜੀ ਆ ਉਹਦੀ ਰਵਾਨਗੀ ਹੋਈ ਸੀ ਸਰਕਾਰ ਦੀ ਵਿਦਾਇਗੀ ਜਿਹੜੀ ਹੋਈ ਸੀ ਉਦੋਂ ਵੀ ਪਾਵਰ ਸੰਕਟ ਕਰਕੇ ਹੋਈ ਸੀ ਚਲੋ ਠੀਕ ਹੈ ਅਮਰਿੰਦਰ ਸਿੰਘ ਧਾਰਨੀ ਨਵਜੋਤ ਸਿੰਘ ਸਿੱਧੂ ਨੇ ਜਿਹੜੇ ਸਵਾਲ ਕੀਤੇ ਆ ਤੁਹਾਡੇ ਤੇ ਵੀ ਸਵਾਲ ਕੀਤੇ ਆ TPA ਵਾਲਾ ਸਵਾਲ ਪਸੰਦ ਆਏ ਕਿ ਨਹੀਂ ਧਾਰਨੀ ਸਾਹਿਬ ਦੇਖੋ ਸਿੱਧੂ ਸਾਹਿਬ ਦੀ ਤਾਂ ਮੈਂ ਕਿਸੇ ਗੱਲ ਦਾ ਜਵਾਬ ਹੀ ਨਹੀਂ ਦੇਣਾ ਚਾਹੁੰਦਾ ਮੈਨੂੰ ਇਹ ਦੱਸ ਦਿਓ ਕਿ ਸਿੱਧੂ ਸਾਹਿਬ ਨੇ ਆਪਣੇ ਡਿਪਾਰਟਮੈਂਟਾਂ ਦੇ ਵਿੱਚ ਕਿਹੜੀਆਂ ਸੋਧਾਂ ਕਰਤੀਆਂ ਕਿਹੜੇ ਬਹੁਤ ਸਾਰੇ ਬਦਲਾਅ ਕਰਤੇ और वो हमेशा एक ऐसे भज्जू नेता है जेडे हर फील्ड दे विचों एक ड्रामा करके भज जाते हैं भी मेरे से कोई प्रॉब्लम ना आए लोगों के उत्ते उंगलियां जरूर खड़िया करते रहे मैं एक गल कहना कि शुरू तो लैके 4.5 साल तो नील गर्ग साहब जेडे है रौला पा रहे हैं PPA वालिया मैं कहना क्यों नहीं कर अपोजिशन के लीडर है इन्हों के जेडे है लीडर ऑफ द अपोजिशन शैडो CM होया करता है उन्होंने चाहिए है कि हूं तक जो है बुला के ए कोई ना कोई गलबात होंगी अज साढ़े चार साल एक नील गर्ग जी मैं थोड़ा गल दसा बहुत सीनियर और वधिया हो है जो दीवान अमित अरोड़ा ने अपनी गल कही ना उदो तुम जिस बिहेवियर के बोल रहे जी गलत है देखो दूसरे का तुम दस दे उइयों चक्की फिरते हैं बनाई फिरते हैं मेरे को सारी दी सारी थोड़ी दिल्ली दी जो इलेक्ट्रिसिटी का चिट्ठा है मेरे को पिया है और थोड़े केजरीवाल साहब जो पंजाब दे विच जिहड़ा तुसीं ब्लैकआउट की गल करते हैं पंजाब दे विच आके गल करते हैं कि हम 300 यूनिट सबको माफ करेंगे मैं आरो जदों पत्रकार ने एक क्वेश्चन किया कि 301 दे की होगा तो उस तो बाद थोड़े भगवंत मान जी कंध दे नाल टकरा मारदे फिरदे कि साडा बेड़ा बढ़ा के रखता और दिल्ली दे विच भी आही कुछ है ठीक ठीक है तुसीं एक मिनट जी इस चैनल से दसो कि दिल्ली के बेच किसान के उत्ते धारनी साहब तुम सिर्फ इना दस दो जेडे मैं आख्या भी 91 दिन वाला 73 दिन वाला की मैं झूठ बोलिया दस दो
ਇਹ ਦੱਸ ਦਿਓ ਮੈਂ ਝੂਠ ਬੋਲਿਆ ਜੇ ਤਾਂ ਝੂਠ ਹਾਂ ਤੂੰ ਮੈਨੂੰ ਝੂਠ ਕਹਿ ਦਿਓ ਜੇ ਸੱਚ ਹੈ ਤਾਂ ਮੰਨ ਲਓ ਹੁਣ ਤਾਂ ਲਾਓ ਨਾ ਸਾਰੇ ਬਿਜਲੀ ਘਰ ਇਹਨਾਂ ਦੇ ਵਿੱਚ ਵੀ ਇੱਕ ਮੇਨਟੇਨੈਂਸ ਪੀਰੀਅਡ ਹੋਏ ਕਰਦੇ ਆ ਜਿਹਦੇ ਮੇਨਟੇਨੈਂਸ ਪੀਰੀਅਡ ਲਈ ਉਹਨਾਂ ਨੇ ਆਪਣਾ ਜਿਹੜਾ ਹੈਗਾ ਖੁੱਲਾ ਲਈਆਂ ਸੀ ਅੱਜ ਤੁਸੀਂ ਉਸ ਗੱਲ ਨੂੰ ਜਿਵੇਂ ਹਾਂ ਵੇਸਟ ਮੈਨੇਜਮੈਂਟ ਇਸ ਕਰਕੇ ਹੈਗੀ ਆ ਕਿ ਇਹਨਾਂ ਨੂੰ ਇਹ ਚਾਹੀਦਾ ਸੀ ਕਿ ਉਸ ਟਾਈਮ ਦੇ ਵਿੱਚ ਜਦੋਂ ਬਿਜਲੀ ਦੀ ਲੋਡ ਘੱਟ ਹੈਗੀ ਆ ਕਨਸਮਪਸ਼ਨ ਘੱਟ ਹੈਗੀ ਆ ਉਸ ਟਾਈਮ ਤੇ ਸਰ ਉਹ ਐਗਰੀਮੈਂਟ ਵਿੱਚ ਇੱਕ ਮਿੰਟ ਧਾਰੀ ਸਾਹਿਬ ਐਗਰੀਮੈਂਟ ਵਿੱਚ ਲਿਖਿਆ ਹੋਇਆ ਹੈ ਕਿ ਪੀਕ ਦਿਨਾਂ ਦੇ ਵਿੱਚ ਵੀ ਪੀਕ ਟਾਈਮ ਦੇ ਵਿੱਚ ਵੀ ਇਹ ਥਰਮਲ ਪਲਾਂਟ ਹੈ ਉਨੀ ਹੀ ਪ੍ਰੋਡਕਸ਼ਨ ਦੇਣਗੇ ਜਿੰਨਾ ਇਹਨਾਂ ਨੇ ਐਗਰੀਮੈਂਟ 'ਚ ਕੀਤਾ ਹੋਇਆ ਇਸ ਤੋਂ ਵੱਧ ਨਹੀਂ ਦੇਣਗੇ ਇਹ ਲਿਖਿਆ ਹੋਇਆ ਐਗਰੀਮੈਂਟ 'ਚ ਧਾਰਨੀ ਸਾਹਿਬ ਨਹੀਂ ਫਿਰ ਇਹ ਤਾਂ ਦੇਖੋ ਐਗਰੀਮੈਂਟ ਬਿਟਵੀਨ ਦਾ ਟੂ ਪਾਰਟੀ ਸਰ ਮੈਂ ਉਹੀ ਤਾਂ ਸਵਾਲ ਕਰ ਰਿਹਾ ਧਾਰਨੀ ਸਾਹਿਬ ਮੈਂ ਨਹੀਂ ਪੜਿਆ ਹੋਇਆ ਨਾ ਸਰ ਮੈਨੂੰ ਸਮਝਾ ਦਿਓ ਸਰ ਮੈਂ ਸਮਝਾ ਦਿਓ ਮੇਰੇ ਘਰੇ ਤਾਂ ਆਪ ਲਾਈਟ ਹੈ ਨਹੀਂ ਸਰ ਮੈਂ ਤਾਂ ਸਵਾਲ ਕਰ ਰਿਹਾ ਸਰ ਮੈਂ ਤੁਹਾਨੂੰ ਇਹ ਪੁੱਛਦਾ ਹੈਗਾ ਹੈ ਦੇਖੋ ਬਿਲਕੁਲ ਉਹਨਾਂ ਨੇ ਜਿਹੜੇ ਕੁਛ ਜਿਹੜੇ ਮੁੱਦੇ ਚੁੱਕੇ ਆ ਉਹ ਵਾਜਬ ਹੈਗੇ ਆ ਪਰ ਮੇਰਾ ਇੱਕ ਸਵਾਲ ਜਾਨੀ ਕਿ ਨਵਜੋਤ ਸਿੰਘ ਸਿੱਧੂ ਨੂੰ ਵੀ ਹੈ ਕਿ ਉਹਨਾਂ ਨੂੰ ਇਹੀ ਬਿਜਲੀ ਮਹਿਕਮਾ ਆਫਰ ਹੋਇਆ ਸੀ ਤੇ ਜਦੋਂ ਬਿਜਲੀ ਮਹਿਕਮਾ ਆਫਰ ਹੋਇਆ ਸੀ ਤਾਂ ਬਹੁਤ ਸਾਰੇ ਸੁਧਾਰ ਉਹ ਐਜ ਏ ਮਿਨਿਸਟਰ ਕਰ ਸਕਦੇ ਸੀ ਇਹਨਾਂ ਸਮਝੌਤਿਆਂ ਨੂੰ ਰੱਦ ਕਰ ਸਕਦੇ ਸੀ ਬਹੁਤ ਸਾਰਾ ਇਨਫਰਾਸਟ੍ਰਕਚਰ ਸੁਧਾਰ ਸਕਦੇ ਸੀ ਤਾਂ ਉਹਨਾਂ ਨੇ ਕਿਉਂ ਇਹ ਡਿਪਾਰਟਮੈਂਟ ਨਹੀਂ ਸੰਭਾਲਿਆ ਅੱਜ ਹਾਂ ਠੀਕ ਹੈ ਉਹ ਜਦੋਂ ਕਹਿ ਰਹੇ ਨੇ ਸਰਕਾਰ ਦੀ ਮਿਸਮੈਨੇਜਮੈਂਟ ਹੈਗੀ ਹੈ ਜਾਨੀ ਕਿ ਏਸੀ ਜੋ ਬੰਦ ਕੀਤੇ ਹੈ ਦਫ਼ਤਰ ਬੰਦ ਕੀਤੇ ਹੈਗੇ ਜਾਂ ਇੰਡਸਟਰੀ ਬੰਦ ਕੀਤੀ ਹੈ ਉਹਨਾਂ ਨੂੰ ਬਿਜਲੀ ਬੰਦ ਨਹੀਂ ਕਰਨੀ ਚਾਹੀਦੀ ਸਮਝੌਤੇ ਰੱਦ ਕਰਨ ਦੀ ਉਹ ਗੱਲ ਕਰਦੇ ਹੈ ਇੱਕ ਮੈਂ ਚੀਜ਼ ਤੁਹਾਨੂੰ ਹੋਰ ਦੱਸਦੇ ਹਾਂ ਇਹ ਜਿਹੜੇ ਧਰਨੀ ਸਾਹਿਬ ਇੱਕ ਮਿੰਟ ਰੁਕ ਜਾਓ ਇਹਦਾ ਵੀ ਗੱਲ ਜਵਾਬ ਦੇ ਦਈਏ ਜਦੋਂ ਤੁਸੀਂ ਦੇਣ ਲੱਗੇ ਜਵਾਬ ਕਿ ਤੁਹਾਡੇ ਤੋਂ ਪਹਿਲਾਂ ਗੁਜਰਾਤ ਦੇ ਵਿੱਚ ਬਾਕੀ ਥਾਵਾਂ ਤੇ ਸਮਝੌਤੇ ਹੋ ਗਏ ਸੀ ਉਹਨਾਂ ਦਾ ਜਿਹੜਾ ਸੈਕਸ਼ਨ 9 ਤੇ ਸੈਕਸ਼ਨ 11 ਸੀ ਇਹਨਾਂ ਸਮਝੌਤਿਆਂ ਵਿੱਚ ਤੁਸੀਂ ਬਿਲਕੁਲ ਵਾਸ਼ ਆਊਟ ਹੀ ਕਰਤਾ ਜਿਹਦਾ ਨਤੀਜਾ ਅੱਜ ਸਾਰਾ ਪੰਜਾਬ ਜਿਹੜਾ ਉਹ ਭੁਗਤ ਰਿਹਾ ਹੈਗਾ ਨੀਲਗਰ ਸਾਹਿਬ ਇੱਕ ਮਿੰਟ ਨੀਲਗਰ ਸਾਹਿਬ ਨਵਜੋਤ ਸਿੰਘ ਸਿੱਧੂ ਨੇ ਇੱਕ ਸਵਾਲ ਤੁਹਾਡੀ ਸਰਕਾਰ ਤੇ ਵੀ ਚੁੱਕਿਆ ਹੈ ਉਹਨਾਂ ਨੇ ਕਿਹਾ ਆਮ ਆਦਮੀ ਪਾਰਟੀ ਦਿੱਲੀ ਸਰਕਾਰ ਤੇ ਉਹ ਕਹਿੰਦੇ ਦਿੱਲੀ ਮਾਡਲ ਨਹੀਂ ਪੰਜਾਬ ਨੂੰ ਆਪਣਾ ਮਾਡਲ ਬਣਾਉਣ ਦੀ ਲੋੜ ਹੈਗੀ ਹੈ ਕਾਪੀਡ ਮਾਡਲ ਨਹੀਂ ਚਾਹੀਦਾ ਨੀਲਗਰ ਸਾਹਿਬ ਇਸ ਬਿਆਨ ਤੇ ਤੁਸੀਂ ਕੋਈ ਕਮੈਂਟ ਨਹੀਂ ਕਰਦੇ ਪਏ ਕਿਉਂ ਨਹੀਂ ਕਰਦੇ ਪਏ ਕਿਉਂ ਹਜੇ ਵੀ ਇੰਤਜ਼ਾਰ ਹੈ ਕਿਉਂਕਿ ਹਜੇ ਵੀ ਇੰਤਜ਼ਾਰ ਹੈ ਨਵਜੋਤ ਸਿੰਘ ਤੁਹਾਡੇ ਵੱਲ ਆ ਜਾਣਗੇ ਸਰ ਕਿਉਂ ਜਵਾਬ ਨਹੀਂ ਦੇਵਾਂਗਾ ਮੈਂ ਦੇਣ ਨੂੰ ਤਿਆਰ ਆ ਜਵਾਬ ਬੋਲੋ ਜਵਾਬ ਲਓ ਤਾਂ ਸਹੀ ਨਾ ਬੋਲੋ ਗਰਗ ਸਾਹਿਬ ਬੋਲੋ ਹਾਂ ਬਿਲਕੁਲ ਜਿਹੜਾ ਹੈਗਾ ਪੰਜਾਬ ਦੇ ਵਿੱਚ ਜਿਹੜਾ ਹੈਗਾ ਦਿੱਲੀ ਵਾਲਾ ਮਾਡਲ ਜਦੋਂ ਪੰਜਾਬ ਚ ਆਏਗਾ ਪੰਜਾਬ ਦੇ ਵਿੱਚ ਹੋਰ ਵੀ ਬਿਹਤਰ ਮਾਡਲ ਹੋਏਗਾ ਕਿਉਂਕਿ ਦਿੱਲੀ ਦਾ ਪੂਰਨ ਸੂਬਾ ਵੀ ਨਹੀਂ ਹੈਗਾ ਪੰਜਾਬ ਦੇ ਕੋਲੇ ਆਪਣੇ ਪਾਵਰ ਹੈਗੀ ਹੈ ਪੰਜਾਬ ਦੇ ਕੋਲੇ ਜਾਨੀ ਕਿ ਪੂਰਨ ਸੂਬਾ ਹੈਗਾ ਦੂਸਰੀ ਗੱਲ ਅਸੀਂ ਦਿੱਲੀ ਦੇ ਵਿੱਚ ਜੇ ਪ੍ਰਾਈਵੇਟ ਕੰਪਨੀਆਂ ਅੱਧੇ ਘੰਟੇ ਤੋਂ ਵੱਧ ਦਾ ਕੱਟ ਲਾਉਂਦੀਆਂ ਨੇ ਤਾਂ ਉਹਨਾਂ ਨੂੰ ਜੁਰਮਾਨਾ ਦੇਣਾ ਪੈਂਦਾ ਜੇ ਅਸੀਂ ਦਿੱਲੀ ਦੇ ਵਿੱਚ ਇਹਨਾਂ ਕੰਪਨੀ ਨੂੰ ਅੱਗੇ ਲਾ ਸਕਦੇ ਪੰਜਾਬ ਦੇ ਵਿੱਚ ਕਿਉਂ ਨਹੀਂ ਲਾ ਸਕਦੇ ਬਿਲਕੁਲ ਗਲਤ ਹੈਗਾ ਨੀਲਗਰ ਸਾਹਿਬ ਜਿੰਨੇ ਤੁਸੀਂ ਬਿਜਲੀ ਕੰਪਨੀ ਨੂੰ ਜੁਰਮਾਨੇ ਲਾਏ ਆ ਕਿਰਪਾ ਕਰਕੇ ਸਾਨੂੰ 10 ਜ਼ਰੂਰ ਦਿਓ ਕਿ ਕਿੰਨੇ ਕੰਪਨੀਆਂ ਤੁਸੀਂ ਜੁਰਮਾਨੇ ਲਾਏ ਆ ਜਿਹੜਾ ਪਾਵਰ ਕੱਟ ਦੇ ਘੰਟੇ ਬਾਅਦ ਲਾਉਣ ਦੀ ਲੋੜ ਹੀ ਨਹੀਂ ਪਈ ਕਿਉਂਕਿ ਅੱਧੇ ਘੰਟੇ ਤੋਂ ਬਾਅਦ ਕੱਟ ਹੀ ਨਹੀਂ ਲੱਗਦਾ ਤੁਸੀਂ ਦੇਖ ਲਓ ਨੀਲਗਰ ਸਾਹਿਬ ਮਾਫ ਕਰਨਾ ਨੀਲਗਰ ਸਾਹਿਬ ਇੱਕ ਮਿੰਟ ਮੇਰੇ ਕੋਲੇ ਸਰ ਸੁਨੇਹੇ ਪਏ ਆ ਪਾਵਰ ਕੱਟ ਕਿੰਨੇ ਮਿੰਟਾਂ ਦਾ ਲੱਗਦਾ 170 ਮਿੰਟਾਂ ਦਾ 160 ਮਿੰਟ ਦਾ ਮੈਂ ਤੁਹਾਡੀ ਗੱਲ ਮੰਨ ਕੇ ਚੱਲਦਾ ਨੀਲਗਰ ਸਾਹਿਬ ਉੱਥੇ ਪਾਵਰ ਕੱਟ ਬਹੁਤ ਘੱਟ ਲੱਗਦੇ ਆ ਮੈਂ ਇਸ ਗੱਲ ਨਾਲ ਇਤਫਾਕ ਰੱਖਦਾ ਤੁਹਾਡੇ ਨਾਲ ਪਰ ਤੁਸੀਂ ਇਹ ਨਾ ਕਹੋ ਸਰ ਕਿ ਉੱਥੇ ਪਾਵਰ ਕੱਟ ਲੱਗਦੇ ਹੀ ਨਹੀਂ ₹840 crore ਦਾ ਇਸ ਚੀਜ਼ ਦਾ ਗਬਨ ਆਇਆ ਹੋਇਆ ਸਾਹਮਣੇ ਪਿਛਲੇ ਸਾਲ ਤੁਹਾਡੀ ਸਰਕਾਰ ਦੇ ਵਿੱਚ ਹੀ ਇਹ ਜਨਤਕ ਹੋ ਚੁੱਕਿਆ ਆਰਟੀਆਈ ਦੇਖੋ ਬੋਲੋ ਬਲੀਵਾਲ ਜੀ ਇਸ ਕੌਮ ਦੀ ਜਿਹੜੀ ਤੁਸੀਂ ਆਡਿਟਿੰਗ ਕਰਵਾਉਣੀ ਸੀ ਉਹ ਵੀ ਨਹੀਂ
ਬਿਲਡਿੰਗ ਕਰਾਈ ਉਹਦੇ ਚ 830 ਕਰੋੜ ਰੁਪਈਆ ਇਸੇ ਚੀਜ਼ ਦਾ ਗਬਨ ਪਾਇਆ ਗਿਆ ਵਾ ਉਸ ਚੀਜ਼ ਤੇ ਤੁਸੀਂ ਬੋਲਿਆ ਹੀ ਕੋਈ ਨੀ ਹੁਣ ਗੱਲ ਇਹ ਆ ਕਿ ਆਪਾਂ ਸਾਰੇ ਗੱਲ ਅੱਜ ਦੀ ਪਾਵਰ ਕ੍ਰਾਈਸਿਸ ਬਲੀਵਾਲ ਜੀ ਇਹਨਾਂ ਤੇ ਬੋਲ ਕੇ ਤੁਸੀਂ ਵੀ ਨੀ ਬਰੀ ਹੋ ਜਾਣਾ ਬਲੀਵਾਲ ਜੀ ਪੰਜਾਬ ਤੁਹਾਨੂੰ ਸਵਾਲ ਕਰਦਾ ਪਿਆ ਬਲੀਵਾਲ ਜੀ ਮੈਂ ਉਹੀ ਕਹਿ ਰਿਹਾ ਕਿ ਅੱਜ ਦੀ ਡੇਟ ਪਾਵਰ ਕ੍ਰਾਈਸਿਸ ਪੰਜਾਬ ਦੇ ਵਿੱਚ ਹੈਗਾ ਉਹਦੇ ਵਿੱਚ ਕੁਝ ਰੀਜ਼ਨਸ ਹੈਗੀਆਂ ਨੇ ਮੈਂ ਉਹ ਰੀਜ਼ਨਸ ਨੂੰ ਪਹਿਲਾਂ ਐਕਸਪਲੇਨ ਕਰ ਚੁੱਕਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹ ਰੀਜ਼ਨਸ ਨੂੰ ਬਿਲਕੁਲ ਨਲ ਐਂਡ ਵੋਇਡ ਕਰਕੇ ਅੱਗੇ ਤੁਰਾਂਗੇ ਉਹ ਪੀਪੀਏ ਦੀ ਜਿਹੜੀ ਵਾਰ ਵਾਰ ਗੱਲ ਕਰ ਰਹੇ ਹਾਂ ਨਵਜੋਤ ਸਿੱਧੂ ਦੀ ਗੱਲ ਕਰ ਰਹੇ ਹਾਂ ਆਪਾਂ ਨਵਜੋਤ ਸਿੱਧੂ ਦੀ ਗੱਲ ਕਰ ਰਹੇ ਹਾਂ ਸਾਰੀਆਂ ਚੀਜ਼ਾਂ ਉਸੇ ਚੀਜ਼ ਦੇ ਦੁਆਲੇ ਘੁੰਮਦੀਆਂ ਕਿ ਅੱਜ ਪੰਜਾਬ ਦੇ ਵਿੱਚ ਬਿਜਲੀ ਦੇ ਬਹੁਤ ਵੱਡੇ ਕੱਟ ਲੱਗੇ ਨੇ ਲੋਕਾਂ ਦਾ ਨੁਕਸਾਨ ਹੋਇਆ ਵਾ ਝੋਨੇ ਦੀ ਫਸਲ ਲੱਗੀ ਹੋਈ ਆ ਉਹਨਾਂ ਨੂੰ ਸਪਲਾਈ ਚਾਹੀਦੀ ਹੈ ਡੀਜ਼ਲ ਬਾਲ ਕੇ ਆਪਦੇ ਇੰਜਨ ਚਲਾ ਕੇ ਉਹ ਸਪਲਾਈ ਨਹੀਂ ਪੂਰੀ ਕਰ ਪਾ ਰਹੇ ਪਰ ਕਿਤੇ ਨਾ ਕਿਤੇ ਅਸੀਂ ਆਉਣ ਵਾਲੇ 2 ਦਿਨਾਂ ਦੇ ਵਿੱਚ ਉਹਦੀ ਪੂਰੀ ਦਰੁਸਤੀ ਕਰ ਦਾਂਗੇ ਜਿਹੜੀ ਸਾਨੂੰ ਸੈਂਟਰ ਤੋਂ ਆਉਣੀ ਹੈਗੀ ਆ ਸਪਲਾਈ ਉਹਦੇ ਨਾਲ ਵੀ ਅਸੀਂ ਕਰ ਦਾਂਗੇ ਸੈਂਟਰ ਗ੍ਰਿਡ ਦੇ ਜਿਹੜਾ ਤੁਹਾਡਾ ਪਾਵਰ ਸੰਕਟ ਹੈ ਉਹਦਾ ਹੱਲ ਕਦੋਂ ਤੱਕ ਹੋ ਜਾਣਾ ਬਲੀਵਾਲ ਜੀ ਲੋਕ ਉਹ ਵੀ ਪੁੱਛਦੇ ਪਏ ਆ ਦੋ ਪਾਵਰ ਸੰਕਟ ਤੇ ਦੋ ਪਾਵਰ ਸੈਂਟਰ ਇਹ ਸਵਾਲ ਖੜੇ ਹੋਣ ਲੱਗ ਪਏ ਤੁਹਾਡੇ ਤੇ ਉਹ 10 ਤਰੀਕ ਤੋਂ ਬਾਅਦ ਉਹ ਵੀ ਸੰਕਟ ਹੱਲ ਹੋ ਜਾਊਗਾ ਚਲੋ ਉਹ ਵੀ ਤਰੀਕ ਸੰਕਟ ਨਹੀਂ ਹੈਗਾ ਹਾਂ ਚਲੋ ਉਹ ਵੀ ਤਰੀਕ ਤੁਸੀਂ ਦੇਤੀ ਹੈ ਸਾਰੇ ਵੀ ਬਹੁਤ ਵੱਡਾ ਸੰਕਟ ਹੈਗਾ ਕਿਉਂਕਿ ਪੰਜਾਬ ਦੀ ਗੱਲ ਨਹੀਂ ਹੋ ਰਹੀ ਪਾਵਰ ਸੈਂਟਰ ਦੀ ਹੀ ਗੱਲ ਹੋ ਰਹੀ ਹੈ ਵਾਪਸ ਆ ਰਿਹਾ ਇੱਕ ਹੋਰ ਛੋਟਾ ਬ੍ਰੇਕ ਲਊਂਗਾ ਪਾਵਰ ਦਾ ਪੰਗਾ ਸਾਰਾ ਕਿਤੇ ਹਨੇਰੇ 'ਚ ਤੁਸੀਂ ਬੈਠੇ ਹੋ ਕਿਤੇ ਮੈਂ ਹਨੇਰੇ 'ਚ ਹਾਂ ਸਵਾਲ ਇਹ ਹੈਗਾ ਜਿਹੜੇ ਆ ਸਪੋਕਸਪਰਸਨ ਵੀ ਸਾਡੇ ਸਾਹਮਣੇ ਬੈਠੇ ਆ ਮੈਨੂੰ ਲੱਗਦਾ ਇਹਨਾਂ 'ਚ ਵੀ ਬਹੁਤ ਨੀਂਦ ਨਹੀਂ ਪੂਰੀ ਹੋਈ ਵਾਪਸ ਆ ਰਿਹਾ ਵੱਡਾ ਸਵਾਲ ਇੱਕੋ ਪੁੱਛ ਰਹੇ ਹਾਂ ਅਸੀਂ ਪਾਵਰ ਪੋਲਿਟਿਕਸ ਕਰਨ ਵਾਲਿਆਂ ਨੇ ਪੰਜਾਬ ਨੂੰ ਕਿਹੜੇ ਹਨੇਰੇ 'ਚ ਡੁਬੋਇਆ ਚਾਰੇ ਬੁਲਾਰਿਆਂ ਨੂੰ ਮੇਰੀ ਇੱਕ ਤਕੀਦ ਹੈ ਕਿ ਇੱਕ ਇੱਕ ਲਾਈਨ ਦੇ ਵਿੱਚ ਮੈਨੂੰ ਜਵਾਬ ਦੇ ਦਿਓ ਉਸ ਤੋਂ ਬਾਅਦ ਮੈਂ ਵੱਖਰਾ ਸਵਾਲ ਲੈ ਕੇ ਆਊਂਗਾ ਤਾਰੇ ਸਾਹਿਬ ਤੁਹਾਡੇ ਘਰੇ ਲਾਈਟ ਗਈ ਸੀ ਜੇ ਗਈ ਸੀ ਤਾਂ ਕਿੰਨੇ ਘੰਟੇ ਗਈ ਸੀ ਹੁਣ ਵੀ ਗਈ ਵੀ ਹੈ ਜੀ ਮੈਂ ਜਨਰੇਟਰ ਤੋਂ ਕਰ ਰਿਹਾ ਹਾਂ ਅੱਛਾ ਨੀਲ ਗਰਗ ਜੀ ਤੁਹਾਡੇ ਘਰੇ ਗਈ ਸੀ ਲਾਈਟ ਤੁਸੀਂ ਬਠਿੰਡੇ ਰਹਿੰਦੇ ਹੋ ਥਰਮਲ ਪਲਾਂਟ ਦੇ ਨੇੜੇ ਤੁਹਾਡਾ ਘਰ ਹੈ ਮੈਂ ਤੇ ਪਿਛਲੇ ਇੱਕ ਹਫ਼ਤੇ ਤੋਂ ਚੰਡੀਗੜ੍ਹ 'ਚ ਹੈਗਾ ਤੇ ਮੈਨੂੰ ਬਠਿੰਡੇ ਦਾ ਪਤਾ ਨਹੀਂ ਬਠਿੰਡੇ ਲਾਈਟ ਹੈਗੀ ਸੀ ਜਾਂ ਨਹੀਂ ਹੈਗੀ ਸੀ ਨਹੀਂ ਮੈਨੂੰ ਪਤਾ ਨਹੀਂ ਹੈ ਮੈਂ ਸੱਚ ਬੋਲ ਰਿਹਾ ਇਲੈਕਸ਼ਨ ਲੜਨੀ ਆ ਤੁਸੀਂ ਨੀਲ ਗਰਗ ਜੀ ਉੱਥੋਂ ਆਪਦੇ ਹਲਕੇ ਦਾ ਪਤਾ ਰੱਖਿਆ ਕਰੋ ਸਰ ਤੁਸੀਂ ਪੁੱਛਿਆ ਮੈਂ ਤੁਹਾਨੂੰ ਸੱਚ ਦੱਸਦਾ ਮੈਂ ਤੁਹਾਨੂੰ ਦੱਸ ਬੋਲ ਰਿਹਾ ਬਲੀਵਾਜੀ ਤੁਹਾਡੇ ਲਾਈਟ ਹੈਗੀ ਸਰ ਬਿਲਕੁਲ ਮੇਰੇ ਘਰ ਲਾਈਟ ਹੈਗੀ ਹੈ ਜੀ ਅੱਛਾ ਕਿੱਥੇ ਰਹਿੰਦੇ ਸਰ ਤੁਸੀਂ ਮੈਂ ਲੁਧਿਆਣੇ ਗੁਰਦੇਵ ਨਗਰ ਅੱਛਾ ਲੁਧਿਆਣੇ ਕੋਲ ਦਵਾਨ ਪਰੋੜਾ ਜੀ ਤੁਹਾਡੇ ਤਾਂ ਲਾਈਟ ਹੈਗੀ ਹੈ ਤੁਹਾਡੇ ਤਾਂ ਲਾਈਟ ਜਾਂਦੀ ਨਹੀਂ ਮੈਨੂੰ ਲੱਗਦਾ ਸਰ ਜੀ ਅੱਜ ਲਾਈਟ ਹੈਗੀ ਹੈ ਕੱਲ 6 ਘੰਟੇ ਲਈ ਗਈ ਸੀ ਪਰਸੋਂ 8 ਘੰਟੇ ਗਈ ਸੀ ਚਲੋ ਸਵਾਲ ਲੋਕ ਇਹ ਕਰਦੇ ਆ ਕਿ ਲੀਡਰਾਂ ਘਰੇ ਲਾਈਟ ਹੁੰਦੀ ਹੈ ਇਸ ਕਰਕੇ ਮੈਂ ਤੁਹਾਨੂੰ ਸਵਾਲ ਕੀਤਾ ਸਰ ਅਮਰ ਸਿੰਘ ਧਾਰਨੀ ਹੁਣ ਸਮੱਸਿਆ ਦਾ ਹੱਲ ਕੀ ਹੈ ਪੰਜਾਬ ਨੂੰ ਮੁਫਤ ਲਾਈਟ ਚਾਹੀਦੀ ਹੈ ਮੁਫਤ ਬਿਜਲੀ ਚਾਹੀਦੀ ਹੈ ਜਾਂ ਬਿੱਲ ਭਰ ਕੇ ਸਸਤੀ ਬਿਜਲੀ ਚਾਹੀਦੀ ਹੈ ਧਾਰਨੀ ਸਾਹਿਬ ਤੁਹਾਡੇ ਕੋਲੇ ਹੱਲ ਕੀ ਹੈ ਸਾਡੀ ਜਿੱਦਣ ਸਰਕਾਰ ਆਊਗੀ ਅਸੀਂ ਇਸ ਦੇ ਵਿੱਚ ਹੋਰ ਇਜ਼ਾਫਾ ਕਰਾਂਗੇ ਔਰ ਜਿਉਂ ਜਿਉਂ ਜਿਹੜੀ ਕੰਜ਼ੰਪਸ਼ਨ ਵੱਧ ਰਹੀ ਹੈ ਉਸ ਹਿਸਾਬ ਨਾਲ ਪ੍ਰੋਡਕਸ਼ਨ ਵਧਾਈ ਜਾਊਗੀ ਖੁਲਾਸਾ ਸਭ ਤੋਂ ਵੱਡਾ ਹੋਇਆ ਹੈਗਾ ਜਿਹੜਾ ਮੈਂ ਬਲੀਵਾਲ ਸਾਹਿਬ ਨੂੰ ਪੁੱਛਦਾ ਕਿ ਇਹਨਾਂ ਦੇ ਜਿਹੜੇ ਕਹਿੰਦੇ ਹੁੰਦੇ ਆ ਆਪਣੀਆਂ ਕੱਛ ਚ ਦੂਸਰੇ ਦੀਆਂ ਹੱਥ ਚ ਜਦੋਂ ਅੱਜ ਨਵਜੋਤ ਸਿੰਘ ਸਿੱਧੂ ਦਾ ਖੁਲਾਸਾ ਹੋਇਆ ਕਿ ਉਹਨਾਂ ਦੇ ਪਿਛਲੇ 10 ਮਹੀਨੇ ਦਾ 8 ਲੱਖ ਰੁਪਇਆ ਜਿਹੜਾ ਹੈਗਾ ਬਿਜਲੀ ਦਾ ਬਕਾਇਆ ਪੈਂਡਿੰਗ ਹੈਗਾ ਕਿਉਂ ਉਹਨਾਂ ਦਾ ਹਾਲੇ ਤੱਕ ਇਹਨਾਂ ਨੇ ਕਨੈਕਸ਼ਨ ਨਹੀਂ ਕੱਟਿਆ ਇਹੋ ਜਿਹੇ ਚੋਰ ਹੋਰ ਬਹੁਤ ਹੋਣਗੇ ਚਲ ਇਹ ਬਹੁਤ ਵੱਡਾ ਸਵਾਲ ਖੜਾ ਕਰ ਲਿਆ ਧਾਰਨੀ ਸਾਹਿਬ ਨੇ ਬਲੀਵਾਲ ਜੀ ਕਨੈਕਸ਼ਨ ਕੱਢ ਦਿਓ ਸਿੱਧੂ ਸਾਹਿਬ ਦਾ ਪੰਜਾਬ ਦੇ ਕਿੰਨੇ ਸਰਕਾਰੀ ਮਹਿਕਮੇ ਆ ਜਿਨ੍ਹਾਂ ਦਾ ਬਿੱਲ ਪੈਂਡਿੰਗ ਪਿਆ ਪਾਵਰਕੌਮ ਨੂੰ ਦੇਣਾ ਉਹਨਾਂ ਨੇ ਤੁਹਾਨੂੰ ਪਤਾ ਇਸ ਬਾਰੇ ਤੁਹਾਡੀ ਸਰਕਾਰ ਵੇਲੇ ਵੀ ਸੀ ਬਿਲਕੁਲ ਹੋਊਗਾ ਜੀ ਮੈਂ ਕਹਿੰਦਾ ਅਸੀਂ ਕਿਹੜਾ ਬੋਲਦੇ ਨਹੀਂ ਮੈਂ ਇਹਦੀ ਉਹ ਕਰਦੇ ਆ ਮੈਂ ਇੱਕ ਦਿਨ ਇਸ ਗੱਲ ਦਾ ਜਿਹੜਾ ਹੈਗਾ ਚਲੋ ਸਿੱਧੂ ਸਾਹਿਬ ਦੇ ਪੈਸੇ ਭਰੇ ਜਾਣਗੇ ਫਿਰ ਬਿਜਲੀ ਸੰਕਟ ਹੱਲ ਹੋ ਜਾਊਗਾ ਧਾਰਨੀ ਸਾਹਿਬ ਨਹੀਂ ਥਾਣਿਆਂ ਦੇ ਅਫਸਰਾਂ ਦੇ ਚਲੋ ਠੀਕ ਹੈ ਉਹਦੀਆਂ ਦੇ ਬਿੱਲ ਕਰੋੜਾਂ ਚੈਨ ਕਰੋੜ ਚਲੋ ਧਾਰਨੀ ਸਾਹਿਬ ਇੱਕ ਗੱਲ ਦੱਸੋ ਇਹਨਾਂ ਦੀ ਪੇਮੈਂਟ ਆਉਣ ਦੇ ਨਾਲ ਜਿਹੜੀ ਪੇਮੈਂਟ ਰਿਕਵਰੀ ਆ ਉਹ ਤਾਂ ਚਲੋ ਹੋ ਜੂਗੀ ਉਹ ਕਈਆਂ ਦੇ ਬਿੱਲ ਪੈਂਡਿੰਗ ਪਏ ਹੋ ਸਕਦੇ ਨੇ ਬਲੀਵਾਲ ਜੀ ਸਵਾਲ ਇਸ ਕਰਕੇ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਸਵਾਲ ਨਹੀਂ ਹੈਗਾ ਸਵਾਲ ਪੰਜਾਬ ਦੀ ਪਬਲਿਕ ਦਾ ਹੈ ਕਿ ਜਿਹੜਾ ਬਿੱਲ ਨਹੀਂ ਭਰਦਾ ਤੁਸੀਂ ਉਹਦਾ ਕਨੈਕਸ਼ਨ ਕੱਟ ਦਿੰਦੇ ਸਰ ਕੇਜਰੀਵਾਲ ਹਰੀ ਆ ਕੇ ਇਹੀ ਤਾਂ ਅਨਾਊਂਸਮੈਂਟ ਕਰਕੇ ਜਾਂਦੇ ਆ
ਤੇ ਬਲੀਵਾਲ ਜੀ ਉਹ ਕਹਿੰਦੇ ਲੀਡਰਾਂ ਦੇ ਕਨੈਕਸ਼ਨ ਕਿਉਂ ਨਹੀਂ ਕੱਟੇ ਜਾਂਦੇ ਜਿਨ੍ਹਾਂ ਦੇ ਬਿੱਲ ਪੈਂਡਿੰਗ ਆ, ਸਵਾਲ ਇਹ ਆ। ਦੇਖੋ ਜੀ, ਪਿਛਲੇ ਦਿਨੀ ਕਰੋਨਾ ਕਾਲ ਦੇ ਵਿੱਚ ਵੀ ਰੋਕ ਲੱਗੀ ਹੋਈ ਸੀ, ਜਦੋਂ ਕਰੋਨਾ ਦਾ ਟਾਈਮ ਸੀ ਉਦੋਂ ਵੀ ਕਿਸੇ ਦਾ ਨਹੀਂ ਕੱਟਿਆ ਗਿਆ। ਹੁਣ ਦੁਬਾਰਾ ਅਗਰ ਸਟਾਰਟ ਹੋਏ ਨੇ ਕਿ ਕੁਝ ਲਿਮਿਟਸ ਹੁੰਦੀਆਂ ਨੇ PPS PCL ਦੀਆਂ ਵੀ, ਅਗਰ ਨਹੀਂ ਕੱਟਣਗੇ ਤਾਂ ਸਾਰੇ ਕੋਈ ਪੈਸੇ ਨਹੀਂ ਜਮ੍ਹਾਂ ਕਰਾਉਣਗੇ, ਉਹਨਾਂ ਨੇ ਕਹਿਣਾ ਕੋਈ ਨਾ ਪੇਅ ਦੇ ਦਾਂਗੇ, ਪੇਅ ਆਫ ਦੇ ਦਾਂਗੇ। ਮੈਂ ਇੱਕ ਉਹਦੇ 'ਚ ਕੇਜਰੀਵਾਲ ਵਾਲੇ ਗੱਲ ਦੇ ਵਿੱਚ ਇੱਕ ਨੀਲ ਗਰਗ ਸਾਹਿਬ ਨੂੰ ਸਵਾਲ ਪੁੱਛਣਾ ਚਾਹੁੰਦਾ। ਕੇਜਰੀਵਾਲ ਸਾਹਿਬ ਉਦੋਂ ਇੱਕ ਅਨਾਊਂਸਮੈਂਟ ਹੋਰ ਕਰਕੇ ਗਿਆ, ਪਿਛਲੇ ਬਕਾਏ ਸਾਰੇ ਮਾਫ਼। ਉਹਦਾ ਮਤਲਬ ਕੀ ਹੈ? ਮੈਨੂੰ ਹਜੇ ਤੱਕ ਸਮਝ ਨਹੀਂ ਲੱਗਿਆ ਕਿ ਅੱਜ ਤੋਂ ਪੰਜਾਬ ਦੇ ਲੋਕ ਬਿੱਲ ਪੇ ਕਰਨਾ ਬੰਦ ਕਰ ਦੇਣ ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਉਦੋਂ ਪੇ ਕਰ ਦੇਣਗੇ ਪੂਰੇ ਪੰਜਾਬ ਦੇ ਬਿੱਲ, ਕੀ ਇਹੀ ਮਤਲਬ ਹੈ? ਤੇ ਦੂਜੀ ਗੱਲ, ਅਰੋੜਾ ਸਾਹਿਬ, ਮੈਂ ਤੁਹਾਨੂੰ ਸਵਾਲ ਹੀ ਨਹੀਂ ਪੁੱਛਿਆ, ਮੈਨੂੰ ਤੁਹਾਡੀ ਹਾਂ ਛਾਂ ਮਿਲਾਉਂਦੇ ਪਏ ਆ, ਕਹਿੰਦੇ ਸਿੱਧੂ ਸਾਹਿਬ ਦਾ ਬਿੱਲ ਮਾਫ਼ ਕਰਨਾ ਇਹਨਾਂ ਨੇ ਆ ਕੇ। ਮੈਂ ਉਦੋਂ ਬਾਰੇ ਐਡ ਆਨ ਹੋਰ ਕਰਨਾ ਕਿ ਅੱਜ ਤੋਂ ਨੀਲ ਗਰਗ ਸਾਹਿਬ ਦੇ ਘਰ ਬਿੱਲ ਭੇਜਣੇ ਸ਼ੁਰੂ ਕਰ ਦੇਣ ਇਹਨਾਂ ਦੇ ਹਲਕੇ ਦੇ ਲੋਕ ਭਾਈ, ਕਿ ਆਹ ਸਾਡੇ ਪੈਸੇ ਦੇ ਦਿਓ, ਜੇ ਤੁਹਾਡੀ ਸਰਕਾਰ ਬਣ ਗਈ ਤਾਂ ਸਾਡੇ ਤੋਂ ਵਾਪਸ ਲੈ ਲਿਓ, ਕਿਉਂਕਿ ਤੁਸੀਂ ਐਲਾਨ ਕੀਤਾ ਹੋਇਆ ਬਕਾਇਆ ਮਾਫ਼ ਕਰ ਦਾਂਗੇ। ਕਿ ਇਹ ਕਲੈਕਸ਼ਨ ਸੈਂਟਰ ਆਮ ਆਦਮੀ ਪਾਰਟੀ ਖੋਲ ਦੂਗੀ ਹੁਣ ਆਪਦੇ ਹਲਕਿਆਂ ਦੇ ਵਿੱਚ, ਜਿਨ੍ਹਾਂ ਤੋਂ ਲੈ ਕੇ ਬਿੱਲ ਸਾਡੇ ਨੇ? ਜਵਾਬ ਦੇਣਾ ਚਾਹੁੰਦੇ ਹੋ, ਕਿਉਂਕਿ ਇਹ ਸਵਾਲ ਇਸ ਕਰਕੇ ਕਾਂਗਰਸ ਦਾ ਸਵਾਲ ਦਾ ਇਹ ਦਰਦ ਵੀ ਹੈਗਾ, ਕਿਉਂਕਿ ਇਹਨਾਂ ਨੇ ਵੀ ਜਦੋਂ ਕਰਜ਼ਿਆਂ ਦੀ ਗੱਲ ਕੀਤੀ ਸੀਗੀ ਉਦੋਂ ਕਈ ਕਿਸਾਨ ਵਿਚਾਰੇ ਡਿਫਾਲਟਰ ਹੋ ਗਏ ਸੀ। ਨੀਲ ਗਰਗ ਬੋਲੋ। ਫਾਰਮ ਭਰੇ ਤੇ ਜੀ, ਬਿਲਕੁਲ ਮੈਂ ਇਹਦਾ ਜਵਾਬ ਦੇਣਾ ਚਾਹਾਂਗਾ। ਅਸੀਂ ਬੜਾ ਕਲੀਅਰ ਉਸ ਦਿਨ ਕਿਹਾ ਹੈਗਾ, ਪਹਿਲੀ ਤੁਹਾਡੀ ਪਹਿਲੀ ਗੱਲ ਦਾ ਵੀ ਜਵਾਬ ਦੇਣਾ ਚਾਹੁੰਦਾ, ਬਿਜਲੀ ਫ੍ਰੀ ਵੀ ਚਾਹੀਦੀ ਹੈ ਔਰ ਨਿਰਵਿਘਨ ਚਾਹੀਦੀ ਹੈ, 24 ਘੰਟੇ ਚਾਹੀਦੀ ਹੈ, ਕਿਉਂਕਿ ਅੱਜ ਬਿਜਲੀ ਜਿਹੜਾ ਬਿੱਲ ਭਰਦਾ ਉਹਨੂੰ ਬਿਜਲੀ ਨਹੀਂ ਮਿਲ ਰਹੀ। ਜਿਹੜੇ ਲੀਡਰ ਬਿੱਲ ਨਹੀਂ ਭਰਦੇ, ਚੰਡੀਗੜ੍ਹ ਦੇ ਵਿੱਚ ਸਾਰੇ ਰਿਸ਼ਤੇ ਰਹਿੰਦੇ ਆ, ਮਨਿਸਟਰ ਰਹਿੰਦੇ ਆ, ਬਿਜਲੀ ਜਾਂਦੀ ਨੀ, ਜਿਨ੍ਹਾਂ ਦੀ ਬਿਜਲੀ ਜਾਂਦੀ ਨੀ, ਇਹਦਾ ਹੋਟਲਾਈਨਾਂ ਮਿਲੀਆਂ ਹੋਈਆਂ ਸਿੱਖ ਫਾਰਮ ਦੇ ਵਿੱਚ, ਹੋਟਲਾਈਨ ਹੈਗੀ ਹੈ, ਉਹਨਾਂ ਦੀ ਬਿਜਲੀ ਜਾਂਦੀ ਨੀ ਹੈਗੀ ਹੈ। ਔਰ ਦੂਸਰੀ ਗੱਲ, ਜਿਹੜਾ ਬਿੱਲਾਂ ਦਾ ਸੰਬੰਧ ਹੈਗਾ, ਅਸੀਂ ਬਿਲਕੁਲ ਇਹ ਕਿਹਾ ਹੈਗਾ ਜਦੋਂ ਸਾਡੀ ਸਰਕਾਰ ਆ ਗਈ ਉਸ ਦਿਨ ਤੱਕ ਜਿਹੜੇ ਵੀ ਬਿੱਲ ਪੈਂਡਿੰਗ ਹੋ ਗਏ ਅਸੀਂ ਵਾਪਸ ਕਰ ਦਿੱਤੇ। ਚਲੋ ਨੀਲ ਗਰਗ ਸਾਹਿਬ, ਇੱਕ ਸਵਾਲ ਦਾ ਹੋਰ ਜਵਾਬ ਦੇ ਦਿਓ। ਤੁਹਾਡੇ ਲੀਡਰ ਨੇ ਸੁਰੇਸ਼ ਕੁਮਾਰ ਦਾ ਨਾਮ ਲਿੱਤਾ ਸਰ, ਇਹ ਸੁਰੇਸ਼ ਕੁਮਾਰ ਕਰਕੇ ਪਾਵਰ ਸੰਕਟ ਹੈ ਪੰਜਾਬ 'ਚ? ਨੀਲ ਗਰਗ, ਹਾਂ ਇਹ ਇਸ ਕਰਕੇ ਹੈ, ਬਿਲਕੁਲ ਜਿਹੜੇ ਥਰਮਲ ਪਲਾਂਟਾਂ ਦੇ ਸਮਝੌਤੇ ਹੋਏ ਸੀ, ਸਮਝੌਤਾ ਕਰਾਉਣ ਵੇਲੇ ਜਿਹੜੇ ਉਸ ਟਾਈਮ ਤੇ ਵੱਡੇ ਅਫਸਰ ਸੀ ਉਹ ਵੀ ਅੱਜ ਜਾਨੀ ਕਿ ਉਸੇ ਉਹਨਾਂ ਵੱਡੇ ਵੱਡੇ ਅਹੁਦਿਆਂ ਤੇ ਬੈਠੇ, ਦੂਸਰੇ ਬੰਨੇ ਵਿੱਤ ਮੰਤਰੀ ਉਸ ਸਮੇਂ ਵੀ ਮਨਪ੍ਰੀਤ ਬਾਦਲ ਸੀ ਤੇ ਵਿੱਤ ਮੰਤਰੀ ਅੱਜ ਵੀ ਮਨਪ੍ਰੀਤ ਬਾਦਲ ਨੇ, ਇਹ ਇਸ ਕਰਕੇ ਸਮਝੌਤੇ ਨੂੰ ਰਿਵਿਊ ਨਹੀਂ ਕਰਦੇ। ਜੇਕਰ ਉਹ ਰਿਵਿਊ ਕਰਦੇ ਤਾਂ ਕੁਐਸਚਨ ਇਹਨਾਂ ਦੀ ਉੱਠੇਗਾ ਜਿਹੜੇ ਇਹਨਾਂ ਦੇ ਅਫਸਰ ਹੈਗੇ, ਇਹ ਇਹਨਾਂ ਦੀ ਸਭ ਤੋਂ ਵੱਡੀ ਦਿੱਕਤ ਹੈਗੀ। ਦਵਾਨਮ ਤਰੋੜਾ ਜੀ, ਤੁਸੀਂ ਸਰ ਸਾਰਿਆਂ ਦੇ ਸਵਾਲ ਚੱਕ ਲਏ, ਆਪਦੇ ਸਵਾਲ ਦਾ ਜਵਾਬ ਨਹੀਂ ਦਿੰਦੇ ਤੁਸੀਂ। ਪੀਪੀਏ ਜਦੋਂ ਹੋਇਆ ਸੀ ਸਰ, ਤੁਸੀਂ ਭਾਈਵਾਲ ਸੀਗੇ ਅਕਾਲੀ ਦਲ ਦੇ ਨਾਲ। ਐਸਾ ਹੈ ਕਿ ਅਸੀਂ ਡਿਸਾਈਡਿੰਗ ਫੈਕਟਰ ਸਾਡੇ ਕੋਲ ਨਹੀਂ ਸੀ, ਕਿਉਂਕਿ ਗ੍ਰਹਿ ਮੰਤਰੀ ਵਿੱਚ ਸੁਖਬੀਰ ਬਾਦਲ ਸੀ ਔਰ ਸਾਰੇ ਡਿਸੀਜਨ ਮੇਕਿੰਗ ਪਾਵਰ ਜਿਹੜੀਆਂ ਨੇ, ਕਿਉਂਕਿ ਅਸੀਂ ਜੂਨੀਅਰ ਪਾਰਟਨਰ ਸਰਕਾਰ ਦੇ ਵਿੱਚ। ਤੇ ਸਰ ਵਿਰੋਧ ਕਰ ਸਕਦੇ ਤੁਸੀਂ? ਵਿਰੋਧ ਕੋਈ ਡਾਈਸੈਂਟ ਨੋਟ ਤੁਹਾਡਾ ਪਿਆ ਕਿਤੇ? ਦੇਖੋ ਸਾਡੀ ਪਾਰਟੀ ਡਿਸਿਪਲਿਨ ਪਾਰਟੀ ਹੈ, ਅੰਦਰ ਬੈਠ ਕੇ ਵਿਰੋਧ ਕਰਨਾ ਸਰ ਇਨਡਿਸਿਪਲਿਨ ਥੋੜੀ ਹੋ ਜਾਂਦਾ ਸਰ, ਵਿਰੋਧ ਕਰਨਾ ਤਾਂ ਵਿਰੋਧ ਹੁੰਦਾ ਨਾ। ਅੰਦਰ ਬੈਠ ਕੇ ਜਿੱਥੇ ਵਿਰੋਧ ਕੀਤਾ ਕੀਤਾ ਵਾ। ਲੇਕਿਨ ਦੂਸਰੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਨਹੀਂ ਪੀਪੀਏ ਦਾ ਤੁਸੀਂ ਅੱਜ ਇੱਕ ਮਿੰਟ ਸਰ, ਆਪਾਂ ਪਹਿਲਾਂ ਪੁਆਇੰਟ ਕਲੀਅਰ ਕਰ ਲਈਏ। ਪੀਪੀਏ ਦਾ ਵਿਰੋਧ ਕਰਦੇ ਹੋ ਤੁਸੀਂ? ਰਿਵਿਊ ਹੋਣਾ ਚਾਹੀਦਾ, ਬਿਲਕੁਲ ਰਿਵਿਊ ਹੋਣਾ ਚਾਹੀਦਾ, ਬਿਲਕੁਲ। ਲੇਕਿਨ ਮੈਂ ਇੱਕ ਗੱਲ ਇਹਦੇ ਨਾਲ ਰਿਲੇਟਡ ਕਰ ਰਿਹਾ, ਗੱਲ ਬੜੀ ਸਲੋ ਕਹਿੰਦੇ ਤੁਸੀਂ ਪੀਪੀਏ। ਚਲੋ ਬੋਲੋ। ਪਿਛਲੇ ਦਿਨੀ ਕੇਜਰੀਵਾਲ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਚੰਡੀਗੜ੍ਹ ਪੰਜਾਬ 'ਚ ਆ ਕੇ, ਤੁਸੀਂ ਦੇਖੋ ਕਿ ਉਹਨਾਂ ਨੇ ਕਿਹਾ ਜੀ ਮੈਂ ਬਿਜਲੀ ਸਬਸਿਡੀ ਦਾ ਜਿਹੜੀ ਰਿਕਵਰੀ ਹੈ ਰੈਵਨਿਊ ਦੀ ਉਹ ਮੈਂ ਕਰਾਂਗਾ ਮਾਈਨਿੰਗ ਤੋਂ, ਔਰ ਦੂਸਰਾ ਲਿਕਰ ਐਕਸਾਈਜ਼ ਡਿਊਟੀ ਤੋਂ ਮੈਂ ਇਹਦੀ ਰਿਕਵਰੀ ਕਰਾਂਗਾ। ਲੇਕਿਨ ਉਹਨਾਂ ਨੇ ਬਿਜਲੀ ਮਾਫੀਆ ਦੀ ਗੱਲ ਨਹੀਂ ਕੀਤੀ ਖਤਮ ਕਰਨ ਦੀ, ਉਹਨਾਂ ਨੇ ਬਿਜਲੀ ਦੇ ਸਮਝੌਤੇ ਰੱਦ ਕਰਨ ਦੀ ਕੋਈ ਗੱਲ ਨਹੀਂ ਕੀਤੀ। ਬਿਲਕੁਲ ਆ ਗਿਆ ਜਿਹੜਾ ਬਿਜਲੀ ਕੰਪਨੀ ਤੋਂ ਰੈਵਨਿਊ ਜਿਹੜਾ ਵਾ ਉਹ ਵਧਾਉਣ ਦੀ ਗੱਲ ਕੀਤੀ, ਨਾ ਕਿ ਬਿਜਲੀ ਮਾਫੀਆ ਤੋਂ ਉਹਨੂੰ ਖਤਮ ਕਰਨ ਦੀ ਔਰ ਬਿਜਲੀ ਤੋਂ। ਚਲੋ ਦਵਾਨ ਜੀ ਸਰ ਬਿਜਲੀ ਮਾਫੀਆ ਕਦੋਂ ਦਾ ਪੰਜਾਬ ਸਰ? ਦਵਾਨ ਜੀ ਬਿਜਲੀ ਮਾਫੀਆ ਜਦੋਂ ਦੇ ਪੀਪੀਏ ਹੋਏ ਆ ਉਦੋਂ ਤੋਂ ਹੀ ਹੈ ਬਿਜਲੀ ਮਾਫੀਆ।
नील गर्ग जी सवाल यह है कि पीपीए रिव्यू करोगे लीगली करोगे चैलेंज करोगे जां विधानसभा विच कोई तुहानू रेजोल्यूशन लेना पैना नील गर्ग जी तुसीं स्टडी कीती होनी है की सोचा तुसीं की प्लान तुहाडा बिल्कुल बिल्कुल सर जिस दिन विधानसभा दे विच मैं हुण भी कहना कांग्रेस नूं भी कहना तुसीं चलो छड्डो साडी तां जदों सरकार आएगी असीं उदों करांगे इह विधानसभा दे विच इहनूं रिव्यू दा इक मता लै आउण उसे दिन ही सारा कुछ मसला हल हो जाएगा क्योंकि कंपनियां नूं भी पता हैगा भी इह कानूनी तां एवें दाव पेच खेड रहे हैगे कानूनी तौर ते किते नहीं ठहरदा और एक जिहड़ा हैगा कांग्रेस सरकार दो चीजां कर ले एक मता लै आवे दूसरे बन्ने जे लीगल लड़ाई लड़नी पैंदी अपना जिहड़ा एडवोकेट जनरल दा दफ्तर हैगा उहनूं थोड़ा होर काबल कर लवे तां कि इस केस नूं उते फाइट कीता जा सके जिस दिन इहदा रिव्यू वास्ते मता आ गया उसे दिन ही मुद्दा हल हो जाएगा कंपनियां गोडे पर नहीं हो जाणगी ठीक है बलेवाल जी तुसीं इह हल चाहुंदे हो कि हो जावे तुसीं वैसे पहलां किहा भी असीं लिया रहे आ हुण एपी सिंह जी दिल्ली भी समझौते रद्द करवाओ ना वाकआउट करके विच रहन गल्लां सुनन की होया की नहीं होया ओहदा जवाब असीं उत्थे दवांगे पर आउण वाले दिनां च मैं तां सिर्फ इही माफी मंग लैं कि पंजाब दे विच बिजली क्राइसिस हैगा वा उस नूं हल करन दे लई असीं यतन च लगे होए आं ते दो कु दिन दे विच असीं इस नूं सॉल्व कर लांगे चलो बहुत धन्नवाद तुहाडा बलीवाल जी नीलगर तुहाडा बहुत धन्नवाद अमरजीत सिंह धारनी तुहाडा बहुत धन्नवाद दिवान अंतरोड़ा तुहाडा बहुत धन्नवाद मैं बाकी जिहड़े सोशल मीडिया दे ट्रोल हो रहे सुनेहे ओह तुहानूं मैं नहीं पढ़ के सुनाए कोई इहो जिहे ट्रोल हो रहे सुनेहे जिहड़े कि पढ़न योग नहीं हैगे मैं तुहानूं दस नहीं सकदा गा पर पंजाब विच पावर संकट है ਜਿਹੜੇ ਪਾਵਰ ਪਰਚੇਸ ਐਗਰੀਮੈਂਟ ਹੈ ਮਿਸਮੈਨੇਜਮੈਂਟ ਹੈ ਉਹ ਸਾਰੇ ਜ਼ਿੰਮੇਵਾਰ ਹੈ ਪਰ ਪੰਜਾਬ ਦੇ ਵਿੱਚ ਜਿਹੜਾ ਪਾਵਰ ਸੰਕਟ ਹੈ ਉਹ ਸਮੱਸਿਆ ਦਾ ਹੱਲ ਕਿਉਂ ਹੋਊਗਾ ਹੱਲ ਕਿਵੇਂ ਹੋਊਗਾ ਲੋਕਾਂ ਨੂੰ ਬਿਜਲੀ ਸਸਤੀ ਮਿਲੂਗੀ ਜਾਂ ਮੁਫਤ ਦਿੱਤੀ ਜਾਊਗੀ ਕਿਉਂਕਿ ਫ੍ਰੀ ਬੀਜ ਹੈ ਜਿਹੜਾ ਬਹੁਤ ਵੱਡਾ ਮੁੱਦਾ ਹੈਗਾ ਇਸ ਦੇ ਲਈ ਬੋਲਣ ਦੇ ਲਈ ਤੁਹਾਨੂੰ ਬਹੁਤ ਸਾਰੇ ਤੱਥ ਇਕੱਠੇ ਕਰਨੇ ਪੈਣਗੇ ਬਹੁਤ ਸਾਰੀਆਂ ਜਿਹੜੀਆਂ ਸਕੀਮਾਂ ਉਹ ਪੜ੍ਹਨੀਆਂ ਪੈਣਗੀਆਂ ਪਰ ਪੋਲੀਟਿਕਸ ਹੈ ਜਿਹੜੀ ਤੁਹਾਨੂੰ ਉਲਝਾਊਗੀ ਅਤੇ ਅਸੀਂ ਤੁਹਾਡੇ ਮੁੱਦੇ ਸੁਲਝਾਉਣ ਲਈ ਇੱਥੇ ਬੈਠੇ ਹਾਂ ਅਤੇ ਇਹਨਾਂ ਪੋਲੀਟੀਕਲ ਲੀਡਰਾਂ ਨੂੰ ਅਸੀਂ ਸਵਾਲ ਕਰਦੇ ਰਹਾਂਗੇ ਪੰਜਾਬ 'ਚ ਪਾਵਰ ਸੰਕਟ ਕਿਉਂ ਹੈ ਅਤੇ ਇਸ ਦਾ ਜ਼ਿੰਮੇਵਾਰ ਕੌਣ ਹੈ ਬਹੁਤ ਧੰਨਵਾਦ